आजाद न्यूज टीवी देखते दोस्तों नूं मेरे वालों प्यार भरी सत श्री अकाल। दोस्तों असी जो टाइम टू टाइम तुहानू एक प्रोग्राम दिखा रहे हैं, आ जा मेरा पिंड वेख लै, उहदे तहत अज असी मलेरकोटला दे लागे दा एक पिंड है हथोआ, जिथे असी पहुंचे हाँ तो रविदास गेट दे कोल उत्थे बजुर्ग बैठे ने, साडे भाई बैठे ने, उन्हां नाल तुहाडी गल्लबात कराउंदे आं, उन्हां नूं पुछदे आं कि उन्हां दे पिंड दे विच किहो जिहा विकास हो रहा है ते किन्ना क विकास होया किन्ना क नहीं होया, जो उन्हां दे कम सी की वह सही तरीके नाल हो रहे ने, लो उन्हां नाल गल करदे आं ते उन्हां तों पुछदे आं ते उन्हां दे पिंड दा विकास किहो जिहा चल रहा है। बाबा सत श्री अकाल जी, बाबा जी ये दसो जी ਤੁਹਾਡੇ ਪਿੰਡ ਦੇ ਵਿੱਚ ਕਿੰਨਾ ਕੁ ਵਧੀਆ ਜਿਹੜਾ ਕੰਮ ਹੈ, ਆਪਾਂ ਵਿਕਾਸ ਕਾਰਜ ਕਹਿ ਦਿੰਦੇ ਹਾਂ, ਵੀ ਕਿੰਨਾ ਕੁ ਹੋ ਗਿਆ? ਬਹੁਤ ਵਧੀਆ ਹੋ ਗਿਆ ਜੀ। ਤੇ ਜਿਹੜਾ ਹੋਇਆ ਉਹਦੇ ਨਾਲ ਤੁਸੀਂ ਖੁਸ਼ ਹੋ? ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ ਜੀ। ਅੱਛਾ, ਜਿਹੜਾ ਤੁਸੀਂ ਕਹਿੰਦੇ ਤੇ ਅੱਜ ਤੱਕ ਵੀ ਸਾਡਾ ਕੰਮ ਨਹੀਂ ਹੋਇਆ ਕਿ ਉਹ ਸਾਰੇ ਕੰਮ ਹੋ ਗਏ? ਉਹ ਹੋ ਗਏ ਜੀ। ਤੇ ਤੁਸੀਂ ਕੋਈ ਆਪਣੇ ਵੱਲੋਂ ਕੋਈ ਕੰਮ ਕਰਵਾਉਣਾ ਚਾਹੁੰਦੇ ਹੋ? ਉਹ ਪਹੀ ਦਾ ਕੰਮ ਹੈ ਸਾਡੀ ਦਾ, ਮੜੀਆਣੀ ਦਾ। ਅੱਛਾ ਜੀ। ਉਹ ਬਣਨੀ ਰਹੀ ਸਾਨੂੰ, ਜਦ ਬੰਦਾ ਲਿਜਾਂਦੇ ਹਾਂ ਹਾਂਜੀ ਸਾਨੂੰ ਬਹੁਤ ਮੁਸ਼ਕਿਲ ਹੋ ਜਾਂਦਾ। ਅੱਛਾ ਜੀ, ਉਹਦੇ ਬਾਰੇ ਦੇਖੋ, ਅਸੀਂ ਸਰਪੰਚ ਸਾਹਿਬ ਨਾਲ ਤੁਹਾਡੇ ਨਾਲ ਗੱਲ ਕੀਤੀ ਸੀ, ਸਾਨੂੰ ਪਤਾ ਲੱਗ ਗਿਆ ਸੀ, ਉਹ ਸਰਪੰਚ ਸਾਹਿਬ ਕਹਿੰਦੇ ਵੀ ਅਸੀਂ ਮਤਾ ਪਾ ਕੇ ਦਿੱਤਾ ਹੋਇਆ, ਠੀਕ ਹੈ ਜੀ, ਤੇ MLA ਸਾਹਿਬ ਦੇ ਧਿਆਨ ਦੇ ਵਿੱਚ ਹੈ, ਠੀਕ ਹੈ ਜੀ, ਵੀ ਉਹਨਾਂ ਨੇ ਵੀ ਦੱਸਿਆ ਵੀ ਜਿਹੜਾ ਮੇਨ ਕੰਮ ਸੀ ਮੇਰਾ ਉਹ ਪਹੀ ਵਾਲਾ, ਹਾਂਜੀ, ਵੀ ਉਹ ਅਜੇ ਤੱਕ ਕੜਿਆ ਹੋਇਆ ਹੈ, ਹਾਂਜੀ, ਵੀ ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਲਦੀ ਤੋਂ ਜਲਦੀ ਹੋ ਜਾਵੇ, ਠੀਕ ਹੈ ਜੀ। ਆਪਾਂ ਨੂੰ ਕੁਛ ਮੁਸ਼ਕਲਾਂ ਆਉਂਦੀਆਂ ਹੁੰਦੀਆਂ ਨੇ, ਹਾਂਜੀ ਹਾਂਜੀ, ਕੋਈ ਹਸਪਤਾਲ ਦੀ, ਡੰਗਰਾਂ ਵਾਲੇ ਦੀ, ਬੰਦਿਆਂ ਵਾਲੇ ਦੀ, ਜਾਂ ਆਪਾਂ ਨੂੰ ਟਰਾਂਸਪੋਰਟ ਦੀ, ਆਵਾਜਾਈ ਦੀ, ਕੀ ਇਹ ਤੁਹਾਡੇ ਪਿੰਡ ਦੇ ਵਿੱਚ ਸਹੀ ਹੈ? ਤੁਹਾਨੂੰ ਕੋਈ? ਹਾਂਜੀ ਹਾਂ, ਸਹੀ ਹੈ ਜੀ, ਬਹੁਤ। ਤੁਹਾਡੇ ਪਿੰਡ ਹਸਪੀਟਲ ਵਗੈਰਾ ਸਾਰੇ ਹੈਗੇ ਨੇ? ਸਭ ਨਹੀਂ, ਸਾਡੇ ਪਿੰਡ ਛੋਟੇ ਹੋਏ ਆ। ਅੱਛਾ, ਕਿੰਨੀ ਕੁ ਦੂਰ ਹੈ ਇੱਥੋਂ? ਆਹ ਵੀ ਲਵੀ ਹੈ ਕਿਲੋਮੀਟਰ, ਕਿਲੋਮੀਟਰ। ਅੱਛਾ ਅੱਛਾ, ਵੀਰ ਜੀ ਇਹ ਦੱਸੋ, ਤੁਹਾਡੇ ਪਿੰਡ ਜਿਹੜੇ ਵਿਕਾਸ ਕਾਰਜ ਚੱਲ ਰਹੇ ਨੇ, ਵਿਕਾਸ ਕਾਰਜ ਕਹਿੰਦੇ ਜਾਣੇ ਆਪਣੇ ਜਿਹੜੇ ਪਿੰਡ ਦੀ ਤਰੱਕੀ ਹੁੰਦੀ ਹੁੰਦੀ ਹੈ ਉਹਨਾਂ ਨੂੰ ਆਪਾਂ ਵਿਕਾਸ ਕਾਰਜ ਕਹਿੰਦੇ ਹਾਂ, ਅਤੇ ਉਹ ਕਿੰਨੇ ਕੁ ਵਧੀਆ ਹੋ ਰਹੇ ਨੇ? ਬਹੁਤ ਵਧੀਆ ਹੋ ਰਹੇ ਨੇ ਜੀ। ਬਹੁਤ ਵਧੀਆ ਹੋ ਰਹੇ ਨੇ, ਅਤੇ ਜਿਹੜੇ ਕੰਮ ਹੋਏ ਨੇ ਤੁਸੀਂ ਉਹਨਾਂ ਤੋਂ ਖੁਸ਼ ਹੋ? ਬਹੁਤ ਵਧੀਆ ਖੁਸ਼ ਹਾਂ ਜੀ, ਜਿਹੜੇ ਕੰਮ ਨਹੀਂ ਹੋਣੇ ਸੀ ਉਹ ਵੀ ਹੋਏ ਨੇ ਜੀ। ਉਹ ਵੀ ਹੋ ਗਏ, ਹਾਂਜੀ। ਮੇਰਾ ਕਹਿਣ ਦਾ ਮਤਲਬ ਵੀ ਤੁਹਾਡੇ ਤੁਸੀਂ ਸਾਰੇ ਕੰਮਾਂ ਤੋਂ ਬਿਲਕੁਲ ਖੁਸ਼ ਹੋ? ਬਿਲਕੁਲ ਖੁਸ਼ ਹਾਂ ਜੀ। ਕੋਈ ਇਹੋ ਜਿਹਾ ਕੰਮ ਹੋਵੇ ਵੀ ਜਿਹੜਾ ਤੁਸੀਂ ਸਰਪੰਚ ਦੀ ਨਿਗਾਹ ਦੇ ਵਿੱਚ ਲਿਆਉਣਾ ਚਾਹੁੰਦੇ ਹੋਵੋ, ਅੱਜ ਤੱਕ ਨਾ ਹੋਇਆ ਹੋਵੇ ਲੇਕਿਨ ਤੁਸੀਂ ਕਹੋ ਵੀ ਉਹ ਕੰਮ ਹੋ ਜੇ? ਨਹੀਂ ਨਹੀਂ, ਸਭ ਹੋ ਜਾਂਦੇ ਜੀ। ਦੋਸਤੋ ਅਸੀਂ ਤੁਹਾਡੀ ਮੁਲਾਕਾਤ ਹੈ ਸਰਕਾਰੀ ਸਮਾਰਟ ਸੈਕੰਡਰੀ ਸਕੂਲ ਹਥੋਆ ਦੇ ਪ੍ਰਿੰਸੀਪਲ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਉਹਨਾਂ ਤੋਂ ਪੁੱਛਦੇ ਹਾਂ ਉਹਨਾਂ ਦੀ ਕਿੰਨੀ ਕੁ ਸਟਰੈਂਥ ਹੈ ਇੱਥੇ ਅਤੇ ਕੀ ਪ੍ਰਾਪਤੀਆਂ ਕੀਤੀਆਂ ਨੇ ਸਕੂਲ ਦੀਆਂ। ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਲੋ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਪ੍ਰਿੰਸੀਪਲ ਸਾਹਿਬ ਨਾਲ। ਸਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ। ਸਰ ਤੁਹਾਡਾ ਨਾਂ ਕੀ ਹੈ ਜੀ? ਚਰਨਜੀਤ ਬਾਤਿਸ਼, ਪ੍ਰਿੰਸੀਪਲ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ। ਸਰ ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਹਾਡਾ ਆਜ਼ਾਦ ਨੂੰ TV 'ਤੇ ਅਸੀਂ ਸਵਾਗਤ ਕਰਦੇ ਹਾਂ। ਧੰਨਵਾਦ ਸਰ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਤੁਹਾਡੇ ਸਕੂਲ ਦੇ ਵਿੱਚ ਕਿੰਨੀ ਕੁ ਸਟਰੈਂਥ? ਸਾਡੇ ਕੋਲ ਸਬਕ 400 ਬੱਚਾ ਹੈ। ਜਿਵੇਂ ਕਿ ਅੱਜ ਕੱਲ੍ਹ ਦੱਸਦੇ ਹੈ ਵੀ ਸਮਾਰਟ ਸਕੂਲ ਬਣਾਏ ਜਾ ਰਹੇ ਹੈ, ਉਹਦੇ ਅਕੋਰਡਿੰਗ ਹਰ ਸਾਲ ਵਾਧਾ ਹੋ ਰਿਹਾ ਜਾਂ ਘਾਟਾ ਹੋ ਰਿਹਾ ਸਕੂਲਾਂ ਦੇ ਵਿੱਚ? ਜਦੋਂ ਤੋਂ ਸਮਾਰਟ ਸਕੂਲ ਦਾ ਜਿਹੜਾ ਕੰਸੈਪਟ ਆਇਆ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ, ਸਿੱਖਿਆ ਵਿਭਾਗ ਵੱਲੋਂ ਐਡੇ ਵੱਡੇ ਪੱਧਰ 'ਤੇ ਸੁਧਾਰ ਕੀਤਾ ਗਿਆ, ਸਕੂਲਾਂ ਦਾ ਜਿਹੜੀ ਹੈਗੀ ਹੈ ਦਿੱਖ ਚੇਂਜ ਕੀਤੀ ਗਈ ਹੈ ਅਤੇ ਸਕੂਲਾਂ ਦੇ ਵਿੱਚ ਫੈਸਿਲਿਟੀਜ਼ ਦੀ ਕੋਈ ਘਾਟ ਨਹੀਂ ਹੈ ਇਸ ਟਾਈਮ, ਚਾਹੇ ਉਹ ਪ੍ਰੋਜੈਕਟਰ ਹੋਣ, ਚਾਹੇ ਸਾਡੇ ਸੋਲਰ ਸਿਸਟਮ ਹੋਣ, ਕਲਰਫੁੱਲ ਜਿਹੜੀ ਹੈਗੀ ਬਿਲਡਿੰਗ ਹੈ ਅਤੇ ਹਰ ਕਿਸਮ ਦੀ ਸਹੂਲਤ ਜਿਹੜੀ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਉਸ ਸਮੇਂ ਤੋਂ ਲੈ ਕੇ ਜਿਹੜਾ ਹੈਗਾ ਸਕੂਲ ਦੇ ਵਿੱਚ ਬੜੀ ਚੇਂਜ ਆਈ ਹੈ ਅਤੇ ਬੱਚਿਆਂ ਦੇ ਜਿਹੜੀ ਹੈਗੀ ਐਡਮਿਸ਼ਨ ਦੇ ਵਿੱਚ ਜਿਹੜਾ ਢੇਰ ਸਾਰਾ ਵਾਧਾ ਹੋਇਆ ਅਤੇ ਮਾਪਿਆਂ ਦੇ ਵਿੱਚ ਵੀ ਜਿਹੜੀ ਕਰਿਓਸਿਟੀ ਵਧੀ ਹੈ ਸਰਕਾਰੀ ਸਕੂਲਾਂ ਬਾਰੇ ਜੀ। ਅਤੇ ਆਪਣੇ ਚਲੋ ਮੈਥ ਇੰਗਲਿਸ਼ ਇਹ ਤਾਂ ਸਬਜੈਕਟ ਹੈ ਹੀ ਹੈ ਨੇ,
ਇਹਨਾਂ ਤੋਂ ਇਲਾਵਾ ਤੁਸੀਂ ਬੱਚਿਆਂ ਦੇ ਭਵਿੱਖ ਵਾਸਤੇ ਹੋਰ ਕੀ ਕੁਛ ਕਰਾਉਂਦੇ ਹੋ? ਦੇਖੋ, ਇੱਕ ਵਿਭਾਗ ਵੱਲੋਂ ਹੀ ਸਵਾਗਤ ਜ਼ਿੰਦਗੀ ਨਾਉਂਦਾ ਜਿਹੜਾ ਹੈਗਾ ਇਹ ਸਬਜੈਕਟ ਇੰਟਰੋਡਿਊਸ ਕੀਤਾ ਗਿਆ ਜੀ। ਉਹਦੇ ਵਿੱਚ ਜਿਹੜਾ ਜਿਵੇਂ ਬੱਚੇ ਗਲਤ ਰਾਹ ਜਾਂਦੇ ਨੇ, ਬੱਚਿਆਂ ਦੇ ਵਿੱਚ ਨੈਤਿਕ ਕਦਰਾਂ ਕੀਮਤਾਂ ਭਰਨ ਦੇ ਲਈ ਉਹ ਸਬਜੈਕਟ ਲਾਇਆ ਗਿਆ। ਬਾਕੀ ਸਮੇਂ ਸਮੇਂ 'ਤੇ ਅਸੀਂ ਸਾਰੇ ਬੱਚਿਆਂ ਨਾਲ ਕਾਉਂਸਲਿੰਗ ਕਰਦੇ ਰਹਿੰਦੇ ਹਾਂ ਅਤੇ ਬੱਚਿਆਂ ਨੂੰ ਜਿਹੜਾ ਹੈਗਾ ਸਮੇਂ 'ਤੇ ਜਿਹੜਾ ਸਹੀ ਉਹਨਾਂ ਨੂੰ ਨਿਰਣਾ ਲੈਣ ਦੇ ਲਈ ਉਹਨਾਂ ਨੂੰ ਯੋਗ ਬਣਾਉਂਦੇ ਹਾਂ ਅਤੇ ਉਹਦੇ ਲਈ ਜਿਹੜਾ ਸਾਰੀ ਮੇਰਾ ਜਿਹੜਾ ਸਟਾਫ ਹੈ ਹਮੇਸ਼ਾ ਤਤਪਰ ਰਹਿੰਦਾ ਅਤੇ ਇਹ ਵਧੀਆ ਜਿਹੜਾ ਹੈਗਾ ਬੱਚਿਆਂ ਦੇ ਵਿੱਚ ਰਿਜ਼ਲਟ ਸਾਨੂੰ ਦੇਖਣ ਨੂੰ ਮਿਲਦਾ। ਇੱਕ ਸਰ, ਤੁਹਾਡੇ ਸਟਰੈਂਥ ਦੇ ਅਕੋਰਡਿੰਗ ਤੁਹਾਡਾ ਸਟਾਫ ਪੂਰਾ ਜਾਂ? ਜੀ, ਇਹ ਸਕੂਲ 'ਚ ਸਟਾਫ, ਕਿਉਂਕਿ ਅਮੂਮਨ ਜ਼ਿਆਦਾਤਰ ਸਕੂਲਾਂ ਦੇ ਵਿੱਚ ਹੁੰਦਾ ਕਹਿੰਦੇ ਸਾਡੇ ਕੋਲ ਬੱਚੇ ਜ਼ਿਆਦਾ, ਸਟਾਫ ਘੱਟ ਆ। ਇਹ ਕਈ ਸਕੂਲਾਂ 'ਚ ਸੀਗਾ ਜਿੱਥੇ ਲੈਕਚਰਰ ਦੀਆਂ ਅਸਾਮੀਆਂ ਖਾਲੀ ਸੀਗੀਆਂ, ਪਰੰਤੂ ਇਹ ਸਕੂਲ ਦੇ ਵਿੱਚ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ, ਇੱਥੇ ਲੈਕਚਰਰ ਵੀ ਪੂਰੇ ਨੇ, ਮਾਸਟਰ ਘੱਟ ਵੀ ਪੂਰੇ। ਅਤੇ ਤੁਸੀਂ ਗੇਮਾਂ ਬਾਰੇ ਕੀ ਕਹਿਣਾ ਚਾਹੁੰਦੇ, ਬੱਚਿਆਂ ਨੂੰ ਕੀ ਗੇਮਾਂ ਕਰਾ ਦਿਓ? ਗੇਮਾਂ ਦਾ ਜਿਵੇਂ ਹੁਣ ਪਿੱਛੇ ਤਾਂ ਲੋਕਡਾਊਨ 'ਚ ਨਿਕਲ ਗਿਆ ਸਮਾਂ ਜੀ, ਕਿਉਂਕਿ ਮੈਂ ਇੱਥੇ ਅਪ੍ਰੈਲ ਦੇ ਵਿੱਚ ਜੁਆਇਨ ਕੀਤਾ ਜੀ, ਪਰ ਫਿਰ ਵੀ ਅਸੀਂ ਗਰਾਊਂਡ ਬਣਾਇਆ। ਸਾਡੇ ਵਿਭਾਗ ਵੱਲੋਂ ਵੀ ਇਹ ਜਿਹੜਾ ਹੈਗਾ ਵਾਰ ਵਾਰ ਆ ਰਿਹਾ ਵੀ ਬੱਚਿਆਂ ਨੂੰ ਸਾਰਿਆਂ ਨੂੰ ਗੇਮਾਂ ਵੱਲ ਲਾਇਆ ਜਾਵੇ ਅਤੇ ਜਿਹੜੇ ਕੋਈ ਡਿਮਾਂਡ ਹੈਗੀ ਹੈ ਗਰਾਊਂਡ ਸੰਬੰਧੀ ਜਾਂ ਸਮਾਨ ਸੰਬੰਧੀ ਉਹ ਵੀ ਵਿਭਾਗ ਵੱਲੋਂ ਪੂਰੀ ਕੀਤੀ ਜਾ ਰਹੀ ਹੈ ਅਤੇ ਅਸੀਂ ਆਪਣੇ ਵੱਲੋਂ ਜਿਹੜਾ ਹੈਗਾ ਇਹ ਕੋਸ਼ਿਸ਼ ਕਰਾਂਗੇ ਵੀ ਇੱਕ ਦਿਨ ਜਿਹੜਾ ਹੈਗਾ ਇੱਥੇ ਬੱਚਿਆਂ ਨੂੰ ਇੱਕ ਜਾਂ ਦੋ ਦਿਨ ਜਿਹੜੇ ਨੇ ਇਹ ਸਪੋਰਟਸ ਨਾਲ ਸੰਬੰਧਿਤ ਕੋਈ ਦਿਨ ਮਨਾਇਆ ਜਾਵੇ ਜਿਹਦੇ ਵਿੱਚ ਸਾਰੇ ਬੱਚੇ ਆਪਣੀ ਇੱਛਾ ਦੇ ਅਨੁਸਾਰ ਜਿਹੜੀ ਜਿਹੜੀ ਗੇਮ ਦੇ ਵਿੱਚ ਵੀ ਪਾਰਟੀਸਪੇਟ ਕਰਨਾ ਚਾਹੁੰਦੇ ਨੇ ਉਹ ਪਾਰਟੀਸਪੇਟ ਕਰਨ ਤਾਂ ਕਿ ਉਹਨਾਂ ਦੀ ਖੇਡਾਂ ਪ੍ਰਤੀ ਜਿਹੜੀ ਹੈ ਰੁਚੀ ਵਧੇ। ਜਦੋਂ ਬੱਚਿਆਂ ਦੀ ਖੇਡਾਂ ਪ੍ਰਤੀ ਰੁਚੀ ਵਧੂਗੀ ਤਾਂ ਨੈਚੁਰਲੀ ਹੈ ਵੀ ਜਿਹੜੀਆਂ ਗਲਤ ਸੰਗਤ ਤੋਂ ਉਹ ਬਚਣਗੇ ਅਤੇ ਚੰਗੇ ਪਾਸੇ ਜਾਣਗੇ। ਇਹਦੇ ਲਈ ਵੀ ਅਸੀਂ ਜਿਹੜਾ ਹੈਗਾ ਉਪਰਾਲਾ ਸਰਕਾਰ ਵੱਲੋਂ ਹੋ ਰਿਹਾ ਅਤੇ ਅਸੀਂ ਆਪਣੇ ਸਕੂਲ ਦੇ ਵਿੱਚ ਵੀ ਕਰਾਂਗੇ। ਅਤੇ ਤੁਹਾਡੇ ਕੋਲ ਜਿਹੜੇ ਡੀਪੀ ਟੀਚਰ ਤਾਂ ਹੋਣੇ ਆ ਜੀ? ਹਾਂਜੀ, ਡੀਪੀ ਟੀਚਰ, ਕਿਉਂਕਿ ਜਿਹੜਾ ਡੀਪੀ ਟੀਚਰ ਦਾ ਹੋਣਾ ਇਹ ਗੇਮਸ ਲਈ ਜ਼ਰੂਰੀ ਹੈ ਜੀ। ਨਹੀਂ, ਮੇਰੇ ਕੋਲ ਜੋ ਡੀਪੀ ਟੀਚਰ ਨੇ ਬੜੇ ਮਿਹਨਤੀ ਨੇ, ਜਿਵੇਂ ਹੁਣ ਹਰ ਵਕਤ ਗਰਾਊਂਡ ਵਾਲੀ ਗਰਾਊਂਡ ਦੀ ਮੇਨਟੇਨੈਂਸ ਕਿਵੇਂ ਕਰਨੀ ਹੈ, ਕਿਵੇਂ ਕੰਮ ਕਰਨਾ ਉਹਦੇ ਵੱਲ ਲੱਗੇ ਰਹਿੰਦੇ ਨੇ। ਹਾਂਜੀ, ਅਤੇ ਮੈਨੂੰ ਉਮੀਦ ਹੈ ਵੀ ਉਹ, ਕਿਉਂਕਿ ਹੁਣ ਮੈਨੂੰ ਤਾਂ ਜੇ 2-3 ਮਹੀਨੇ ਹੋਏ ਜਿੱਥੇ ਕੰਮ ਕਰਦੇ ਨੂੰ ਜੀ, ਵੀ ਬੱਚਿਆਂ ਦੇ ਵਿੱਚ ਸਾਰੇ ਜਿਹੇ ਰੁਚੀ ਪੈਦਾ ਕਰ ਰਹੇ ਨੇ ਅਤੇ ਅਸੀਂ ਹਰ ਗੇਮ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਸਾਡੇ ਸਕੂਲ ਦਾ ਨਾਂ ਬਣੇ। ਅਤੇ ਤੁਸੀਂ ਆਪਣੇ ਬੱਚਿਆਂ ਵਾਸਤੇ ਕੋਈ ਕੀ ਮੈਸੇਜ ਦੇਣਾ ਚਾਹੁੰਦੇ ਹੋ? ਮੈਂ ਤਾਂ ਇਹ ਚਾਹੁੰਦਾ ਵੀ ਇੱਕ ਤਾਂ ਜਿਹੜੀ ਹੈ ਸਮੇਂ ਦੀ ਕਦਰ ਕਰਨੀ ਇਹ ਬੜੀ ਜ਼ਰੂਰੀ ਹੈ ਜੀ, ਕਿਉਂਕਿ ਸਮਾਂ ਜਿਹੜਾ ਇੱਕ ਵਾਰ ਲੰਘ ਜਾਂਦਾ ਮੁੜ ਕੇ ਨਹੀਂ ਮਿਲਦਾ ਸਰ। ਅਤੇ ਇਹਦੇ ਨਾਲ ਨਾਲ ਜਦੋਂ ਅਸੀਂ ਬੱਚਿਆਂ ਆਪਣੇ ਵਿੱਚ ਇੰਨੇ ਗੁਣ ਭਰ ਲਈਏ ਵੀ ਚੰਗੇ ਨਾਗਰਿਕ ਬਣ ਕੇ ਅਸੀਂ ਸਮਾਜ ਦੇ ਵਿੱਚ ਜਾਈਏ, ਉਹਦੇ ਵਿੱਚ ਜਿਹੜਾ ਸਾਡੇ ਸੰਸਥਾ ਦਾ ਵੀ ਨਾਂ ਉੱਚਾ ਹੋਊਗਾ, ਉਹਦੇ ਮਾਪਿਆਂ ਦਾ ਵੀ ਨਾਂ ਉੱਚਾ ਹੋਊਗਾ। ਇੱਕ ਮੈਂ ਜਿਹੜਾ ਇਸ ਤੋਂ ਵੱਖਰਾ ਬੱਚਿਆਂ ਨੂੰ ਕਹਿਣਾ ਚਾਹੁੰਦਾ ਵੀ ਅਸੀਂ ਆਪਣੇ ਬਜ਼ੁਰਗਾਂ ਨਾਲੋਂ ਜਿਹੜੀਆਂ ਸਾਡੀਆਂ ਜੜ੍ਹਾਂ ਨੇ ਉਹਨਾਂ ਨੂੰ ਅਸੀਂ ਟੁੱਟਦੇ ਜਾ ਰਹੇ ਹਾਂ ਜੀ। ਅਤੇ ਜੇ ਬੱਚੇ ਆਪਣੇ ਬਜ਼ੁਰਗਾਂ ਨਾਲ ਜੁੜਨ, ਦਾਦਾ ਦਾਦੀ ਨਾਲ ਜੁੜਨ ਜਾਂ ਹੋਰ ਕਰਨ, ਉਹਨਾਂ ਨੂੰ ਥੋੜ੍ਹਾ ਮੋਟਾ 5-7 ਮਿੰਟ ਦੇਣ ਤਾਂ ਉਹਦੇ ਨਾਲ ਇਹ ਢੇਰ ਸਾਰਾ ਗਿਆਨ ਵੀ ਲੈਣਗੇ ਅਤੇ ਉਹਦੇ ਵਿੱਚ ਉਹਨਾਂ ਦੀ ਵੀ ਉਮਰ ਵਧੂਗੀ। ਮੈਂ ਕਹਿੰਦਾ ਵੀ ਜੇ ਬੱਚੇ ਉਹਨਾਂ ਨੂੰ ਵਾਧੂ ਚੀਜ਼ ਨਾ ਸਮਝ ਕੇ ਉਹਨਾਂ ਨੂੰ ਅਹਿਮੀਅਤ ਦੇ ਕੇ ਚੱਲਣ, ਕਿਉਂਕਿ ਸਾਡੇ ਵਿੱਚ ਜਿਹੜੀਆਂ ਨੈਗਟਿਵ ਗਿਰਾਵਟਾਂ ਆਈਆਂ ਨੇ ਉਹਨਾਂ ਦਾ ਕਾਰਨ ਇਹੀ ਹੈ ਵੀ ਅਸੀਂ ਆਪਣੇ ਬਜ਼ੁਰਗਾਂ ਨੂੰ ਪਰੇ ਹੋ ਗਏ ਜੀ, ਪਰਿਵਾਰਾਂ ਦੇ ਵਿੱਚ ਆਪਣੇ ਬਜ਼ੁਰਗਾਂ ਨੂੰ ਅਸੀਂ ਇਗਨੋਰ ਕਰਤਾ। ਜੇ ਇਹ ਅਸੀਂ ਜਿਹੜੇ ਗੁੰਡੇ ਇਹਨਾਂ ਦੇ ਧਾਰਨੀ ਬਣ ਜਾਈਏ ਤਾਂ ਸਾਡਾ ਸਮਾਜ ਹੈ ਨੈਚੁਰਲੀ ਵੀ ਬਹੁਤ ਵਧੀਆ ਸਮਾਜ ਬਣ ਕੇ ਆਊਗਾ। ਇਹਨਾਂ ਬੱਚਿਆਂ ਦੀ ਅਗਾਂਹ ਸਮਾਜ ਬਣਾਉਣਾ ਜੀ। ਥੈਂਕ ਯੂ, ਬਹੁਤ ਬਹੁਤ ਮਿਹਰਬਾਨੀ। ਇਹ ਸੀ ਸਾਡੇ ਪ੍ਰਿੰਸੀਪਲ ਚੰਜੀਤ ਬਾਤਸ਼ ਜੀ, ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਸੁਨੇਹਾ ਦਿੱਤਾ ਕਿ ਅੱਜ ਦਾ ਜੋ ਬੱਚਾ ਹੈ ਉਹ ਆਪਣੇ ਮਾਂ ਪਿਓ ਤੋਂ ਦੂਰ ਜਾ ਰਿਹਾ, ਕਿਉਂਕਿ ਉਹਨਾਂ ਦਾ ਪਹਿਲਾਂ ਜਿੰਨਾ ਪਿਆਰ ਨਹੀਂ ਹੈ। ਉਹਨਾਂ ਨੇ ਇੱਕ ਸੁਨੇਹਾ ਦਿੱਤਾ ਬੱਚਿਆਂ ਨੂੰ, ਉਹਨਾਂ ਨੂੰ ਕਿਹਾ ਕਿ ਉਹ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨ ਅਤੇ ਸਮੇਂ ਦੀ ਕਦਰ ਕਰਨ। ਇਸ ਕਰਕੇ ਜੇ ਉਹ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨਗੇ, ਸਮੇਂ ਦਾ ਸਤਿਕਾਰ ਕਰਨਗੇ, ਮਾਤਾ ਪਿਤਾ ਦਾ ਆਦਰ ਕਰਨਗੇ, ਤਾਂ ਜਿਹੜਾ ਇਹ ਟਾਈਮ ਹੈ ਉਹ ਮਾਤਾ ਪਿਤਾ ਲਈ ਵੀ ਬਹੁਤ ਜੋ ਲਾਸਟ ਟਾਈਮ ਹੈ ਉਹ ਲੰਘਾਉਣਾ ਸੌਖਾ ਹੋ ਜਾਂਦਾ। ਅਸੀਂ ਬਹੁਤ ਬਹੁਤ ਇਹਨਾਂ ਦੇ ਆਭਾਰੀ ਹਾਂ, ਇਹਨਾਂ ਦਾ ਬਹੁਤ ਬਹੁਤ ਵੈਲਕਮ ਕਰਦੇ ਹਾਂ ਆਪਣੇ ਆਜ਼ਾਦ ਨਿਊਜ਼ ਟੀਵੀ 'ਤੇ, ਜਿਨ੍ਹਾਂ ਨੇ ਸਾਡੇ ਲਈ ਇੰਨਾ ਟਾਈਮ ਕੱਢਿਆ। ਥੈਂਕ ਯੂ ਜੀ, ਮਿਹਰਬਾਨੀ। ਅਸੀਂ ਪਹੁੰਚੇ ਸੀ ਸਰਕਾਰੀ ਪ੍ਰਾਇਮਰੀ ਸਕੂਲ ਹਥੋਆ ਦੇ ਵਿੱਚ, ਮੈਮ ਪ੍ਰਿੰਸੀਪਲ ਨੇ ਸਕੂਲ ਦੇ, ਉਹਨਾਂ ਨਾਲ ਤੁਹਾਡੀ ਇੰਟਰੋਡਕਸ਼ਨ ਕਰਾਉਂਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਕੋਲ ਕਿੰਨੇ ਕੁ ਬੱਚੇ ਪੜ੍ਹਦੇ ਨੇ ਅਤੇ ਕਿੰਨੀ ਕੁ ਪਹਿਲਾਂ ਨਾਲ ਪ੍ਰੋਗਰੈਸ ਹੋ ਰਹੀ ਹੈ ਜਾਂ ਕੀ ਹੈ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਮੈਮ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਨਾਮ ਕੀ? ਮੋਨਿਕਾ ਸ਼ਾਰਦਾ। ਮੈਮ ਆਜ਼ਾਦ ਨਿਊਜ਼ ਟੀਵੀ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਧੰਨਵਾਦ ਜੀ। ਮੈਮ ਇੱਕ ਇਹ ਦੱਸੋ
ਵੀ ਤੁਹਾਡੇ ਕੋਲ ਕਿੰਨੇ ਕੁ ਬੱਚੇ ਪੜ੍ਹਦੇ ਆ? ਸਾਡੇ ਕੋਲ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਪੰਜਵੀਂ ਤੱਕ 111 ਬੱਚੇ ਹਨ ਸਕੂਲ ਵਿੱਚ। ਦੇਖੋ ਬਹੁਤ ਖੁਸ਼ੀ ਦੀ ਗੱਲ ਹੈ ਵੀ ਤੁਹਾਡੇ ਕੋਲ ਬੱਚੇ ਬਹੁਤ ਜ਼ਿਆਦਾ ਪ੍ਰੀ ਪ੍ਰਾਇਮਰੀ ਤੋਂ ਲੈ ਕੇ। ਹਾਂਜੀ, ਜਿਹੜਾ ਕਿ ਪਿਛਲੇ ਸਾਲ ਨਾਲੋਂ ਹੁਣ ਵਾਧਾ ਹੋਇਆ ਹੈ। ਠੀਕ ਹੈ, ਅਸੀਂ ਪ੍ਰਸ਼ੰਸਾ ਪੱਤਰ ਵੀ ਪ੍ਰਾਪਤ ਕੀਤਾ ਹੈ ਸਰਕਾਰ ਵੱਲੋਂ। ਫਿਰ ਤਾਂ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ। ਹਾਂਜੀ, ਦੇਖੋ ਇਹ ਮੈਂ ਤਾਂ ਤੁਹਾਡੇ ਬੱਚਿਆਂ ਦਾ ਸੁਣ ਕੇ ਵੀ ਇੰਨੇ ਬੱਚੇ ਨੇ, ਮੈਂ ਉਸੇ 'ਤੇ ਸ਼ੋਰਟ ਹੋ ਗਿਆ ਸੀ। ਹਾਂਜੀ, ਅਤੇ ਤੁਸੀਂ ਕਹਿ ਰਹੇ ਹੋ ਪ੍ਰਸ਼ੰਸਾ ਪੱਤਰ ਮੇਰਾ, ਦੇਖੋ ਇਹ ਤਾਂ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ। ਮੈਮ ਇੱਕ ਮੈਂ ਪੁੱਛਣਾ ਚਾਹੁੰਦਾ, ਤੁਹਾਡੇ ਕੋਲ ਸਟਾਫ ਪੂਰਾ ਜੀ? ਹਾਂਜੀ ਸਟਾਫ, ਕਿਉਂਕਿ ਅਮੂਮਨ ਸਕੂਲਾਂ ਦੇ ਵਿੱਚ ਕਹਿੰਦੇ ਹੁੰਦੇ ਨੇ ਸਾਡੇ ਕੋਲ ਸਟਾਫ ਨਹੀਂ ਹੈਗਾ ਜੀ। ਨਹੀਂ ਜੀ, ਸਾਡੇ ਕੋਲ ਬੱਚਿਆਂ ਦੀ ਗਿਣਤੀ ਮੁਤਾਬਕ ਬਣਦੀਆਂ ਪੋਸਟਾਂ ਪੂਰੀਆਂ। ਠੀਕ ਹੈ ਜੀ। ਬਾਕੀ ਬੱਚਿਆਂ ਨੂੰ ਤੁਸੀਂ ਖਾਣਾ ਵਗੈਰਾ ਵੀ ਦਿੰਦੇ ਹੋ ਜੀ? ਹਾਂਜੀ, ਮਿਡ ਡੇ ਮੀਲ ਰੋਜ਼ਾਨਾ ਬਣਦਾ ਹੈ। ਅੱਛਾ, ਮੀਨੂ ਦੇ ਮੁਤਾਬਕ ਜੋ ਹੁੰਦਾ ਉਹੀ ਬਣਦਾ ਹੈ। ਅੱਛਾ, ਇਹ ਮੈਨੂੰ ਤੁਸੀਂ ਆਪ ਤਿਆਰ ਕਰਦੇ ਹੋ ਗਵਰਨਮੈਂਟ? ਨਹੀਂ, ਸਰਕਾਰ ਵੱਲੋਂ ਜੋ ਸਾਨੂੰ ਹਦਾਇਤ ਹੈ, ਜਿਸ ਤਰ੍ਹਾਂ ਸੋਮਵਾਰ ਨੂੰ ਆਟਾ ਮਤਲਬ ਕਣਕ ਬਣਨਾ ਹੈ ਨਾ, ਮੰਗਲਵਾਰ ਨੂੰ ਚਾਵਲ ਹੁੰਦੇ, ਐਂ ਇੱਕ ਦਿਨ ਆਲਟਰਨੇਟ ਡੇ 'ਤੇ ਹੁੰਦਾ। ਠੀਕ ਹੈ ਜੀ। ਮੈਮ ਤੁਹਾਨੂੰ ਕੋਈ ਜ਼ਿਆਦਾ ਇੱਥੇ ਸਕੂਲ ਵੱਲੋਂ ਜਾਂ ਸਕੂਲ ਦੀ ਮੈਨੇਜਮੈਂਟ ਵੱਲੋਂ ਕਦੇ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ? ਨਹੀਂ, ਕਦੀ ਕੋਈ ਦਿੱਕਤ ਨਹੀਂ ਆਈ। ਅਤੇ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਜੇ ਬਾਈ ਦੀ ਵੇ, ਫਿਰ ਤੁਸੀਂ ਪੰਚਾਇਤ ਨੂੰ ਦੱਸ ਦਿਓ ਕਿ? ਵੈਸੇ ਤਾਂ ਕਦੀ ਕੋਈ ਆਈ ਨਹੀਂ ਦਿੱਕਤ, ਜੇ ਆਏਗੀ ਤਾਂ ਨੈਚੁਰਲ ਹੈ ਵੀ ਪਹਿਲਾਂ ਪੰਚਾਇਤ ਨਾਲ ਹੀ ਗੱਲ ਕਰਾਂਗੇ, ਹੈ ਨਾ। ਇਹਦਾ ਮਤਲਬ ਤੁਹਾਡੀ ਮੈਨੇਜਮੈਂਟ ਕਮੇਟੀ ਵਧੀਆ ਹੈ? ਬਹੁਤ ਵਧੀਆ ਜੀ। ਹਾਂਜੀ, ਪੂਰਾ ਕੋਆਪਰੇਸ਼ਨ ਹੈ ਪਿੰਡ ਵੱਲੋਂ, ਪੰਚਾਇਤ ਵੱਲੋਂ, ਕਮੇਟੀਆਂ ਵੱਲੋਂ, ਸਾਰੇ। ਚਲੋ ਦੇਖੋ, ਤੁਹਾਡੇ ਨਾਲ ਗੱਲ ਕਰਕੇ ਸਾਨੂੰ ਬਹੁਤ ਖੁਸ਼ੀ ਹੋਈ ਅਤੇ ਦਿਲੋਂ ਖੁਸ਼ੀ ਹੋਈ ਹੈ। ਜਿਹੜਾ ਤੁਸੀਂ ਦੱਸਿਆ ਸਾਨੂੰ ਵੀ ਤੁਹਾਨੂੰ ਪ੍ਰਸ਼ੰਸਾ ਪੱਤਰ ਮਿਲੇ ਹੋਏ ਨੇ, ਕਿਉਂਕਿ ਪ੍ਰਸ਼ੰਸਾ ਪੱਤਰ ਤਾਂ ਹਰ ਇੱਕ ਦੇ ਬਸ ਦਾ ਰੋਗ ਹੁੰਦਾ ਨਹੀਂ ਜੀ। ਇਹ ਤੁਹਾਡੀ ਲਗਨ ਹੈ, ਮਿਹਨਤ ਹੈ ਤੁਹਾਡੀ, ਜਿਹੜੇ ਤੁਹਾਨੂੰ ਪ੍ਰਸ਼ੰਸਾ ਪੱਤਰ ਮਿਲਿਆ। ਧੰਨਵਾਦ। ਅਤੇ ਦੂਸਰਾ ਮੈਮ, ਕੋਈ ਆਪਣੇ ਬੱਚਿਆਂ ਨੂੰ ਗੇਮਾਂ ਵਗੈਰਾ ਕੀ ਕੁਛ ਕਰਾਉਂਦੇ ਹੋ ਤੁਸੀਂ? ਇਨਡੋਰ ਗੇਮਸ ਜਿਹੜੀਆਂ ਸਾਡੀਆਂ ਇੱਥੇ ਵਿਹੜੇ 'ਚ ਹੋ ਸਕਦੀਆਂ ਨੇ, ਉਨੀਆਂ ਗੇਮਸ ਬੱਚਿਆਂ ਨੂੰ ਅਸੀਂ ਜ਼ਰੂਰ ਕਰਾਉਂਦੇ ਹਾਂ। ਪ੍ਰੀ ਪ੍ਰਾਇਮਰੀ ਦੇ ਲਈ ਖੇਡਣ ਦਾ ਸਮਾਨ ਹੈ, ਇੱਧਰ ਕਮਰੇ ਦੇ ਵਿੱਚ ਪ੍ਰੋਜੈਕਟਰ ਹੈ, ਸਾਰਾ ਕੁਛ ਉਸ ਪ੍ਰੋਜੈਕਟ ਤੁਹਾਡੇ ਕੋਲ ਹੈਗਾ? ਹਾਂਜੀ ਹਾਂ। ਚਲੋ ਮੈਮ, ਬਹੁਤ ਬਹੁਤ ਮਿਹਰਬਾਨੀ ਜੀ। ਥੈਂਕ ਯੂ। ਧੰਨਵਾਦ ਜੀ। ਦੋਸਤੋ, ਜੋ ਤੁਹਾਨੂੰ ਦੱਸਿਆ ਸੀ ਕਿ ਆਜ਼ਾ ਮੇਰਾ ਪਿੰਡ ਵੇਖ ਲੈ ਦੇ ਤਹਿਤ ਅੱਜ ਅਸੀਂ ਤੁਹਾਡੀ ਗੱਲਬਾਤ ਪਿੰਡ ਹਥੋਆ ਦੇ ਸਰਪੰਚ ਸਾਹਿਬ ਨਾਲ ਕਰਵਾ ਰਹੇ ਹਾਂ। ਉਹਨਾਂ ਦੀ ਇਤਿਹਾਸਕ ਜ਼ਿੰਦਗੀ ਬਾਰੇ ਅਤੇ ਆਪਣੇ ਪਿੰਡ ਦੇ ਕਾਰੋਬਾਰ ਬਾਰੇ ਗੱਲਬਾਤ ਕਰਾਉਂਦੇ ਹਾਂ। ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਦੇ ਪਿੰਡ ਦੇ ਵਿੱਚ ਕਿੰਨੇ ਕੁ ਵਿਕਾਸ ਕਾਰਜ ਹੋ ਰਹੇ ਨੇ, ਕਿੰਨੇ ਕੁ ਬਾਕੀ ਨੇ, ਲੋਕ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆਜ਼ਾਦ ਨਿਊਜ਼ ਟੀਵੀ 'ਤੇ ਤੁਹਾਡਾ ਬਹੁਤ ਸਵਾਗਤ ਹੈ ਜੀ। ਧੰਨਵਾਦ ਜੀ। ਸਰਪੰਚ ਸਾਹਿਬ, ਇੱਕ ਤੁਹਾਡਾ ਨਾਂ ਦੱਸਿਓ ਜੀ। ਸ਼ਮਸ਼ਾਦ ਮੁਹੰਮਦ ਜੀ। ਪਿੰਡ ਹਥੋਆ ਜੀ। ਹਥੋਆ। ਸਰਪੰਚ ਸਾਹਿਬ, ਇੱਕ ਦੱਸੋ ਵੀ ਤੁਹਾਨੂੰ ਸਰਪੰਚ ਪਹਿਲੀ ਵਾਰ ਬਣਿਆ ਜਾਂ ਪਹਿਲਾਂ ਤੋਂ ਹੀ ਤੁਹਾਡਾ ਇਤਿਹਾਸਕ ਪਿਛੋਕੜ ਹੈ ਉਹ ਸਰਪੰਚੀ ਨਾਲ ਸੰਬੰਧਿਤ ਆ ਜਾਂ? ਨਹੀਂ ਜੀ, ਮੈਂ ਪਹਿਲੀ ਵਾਰੀ ਬਣਿਆ। ਹਾਂਜੀ, ਮੇਰੇ ਦੋਸਤ ਨੇ 15-16 ਮੁੰਡਿਆਂ ਸੀ ਜੀ, ਵੈਸੇ ਹੀ ਬੈਠੇ ਹੁੰਦੇ ਤੇ ਇੱਥੇ ਇਕੱਠੇ ਹੋ ਕੇ ਇੱਕ ਥਾਂ ਜੀ, ਸਾਡਾ ਦਿਲ ਕਰਿਆ ਵੀ ਆਪਾਂ ਇੱਕ ਮੁੰਡਾ ਕੋਈ ਵੀ ਜੀ ਇੱਕ ਜਣਾ ਸਰਪੰਚੀ ਲੜੂਗਾ ਜੀ। ਬਸ ਐਂ ਬਣਾਉਂਦੇ ਬਣਾਉਂਦੇ ਪ੍ਰੋਗਰਾਮ ਬਣ ਗਏ, ਉਹ ਸਾਰੇ ਕਹਿੰਦੇ ਤੂੰ ਬਣ ਜਾ। ਅੱਛਾ ਜੀ, ਚਲੋ ਅਸੀਂ ਇਲੈਕਸ਼ਨ ਲੜਦੇ। ਠੀਕ, ਰੱਬ ਨੇ ਸਾਨੂੰ ਇੱਜ਼ਤ ਦਿੱਤੀ। ਚਲੋ ਚਲੋ, ਇਹ ਬਹੁਤ ਖੁਸ਼ੀ ਦੀ ਗੱਲ ਹੈ ਜੀ। ਅਤੇ ਸਰਪੰਚ ਸਾਹਿਬ, ਜਦੋਂ ਤੁਸੀਂ ਸਰਪੰਚ ਬਣੇ ਸੀ, ਤੁਸੀਂ ਤੁਹਾਨੂੰ ਖੜਾ ਕੀਤਾ, ਤੁਸੀਂ ਕੁਛ ਸੋਚਿਆ ਹੋਣਾ? ਹਾਂਜੀ, ਵੀ ਯਾਰ ਆਪਾਂ ਪਿੰਡ ਦੇ ਲਈ ਇਹ ਵਿਕਾਸ ਕਾਰਜ ਕਰਨੇ। ਹਾਂਜੀ, ਅਤੇ ਉਹ ਕਿਹੜੇ ਕਿਹੜੇ ਵਿਕਾਸ ਕਾਰਜ ਜਿਹੜੇ ਤੁਹਾਡੇ ਦਿਲ ਦੇ ਵਿੱਚ ਆਏ ਸੀ ਵੀ ਆਪਾਂ ਕਰਨੇ ਨੇ, ਅਤੇ ਕਿੰਨੇ ਕੁ ਹੋ ਗਏ, ਕਿੰਨੇ ਕੁ ਬਾਕੀ? ਕੰਮ ਤਾਂ ਤਕਰੀਬਨ ਸਾਰੇ ਹੋ ਗਏ ਜੀ, ਥੋੜ੍ਹੇ ਮੋਟੇ ਰਹਿੰਦੇ ਨੇ ਜੀ, ਉਹ ਵੀ ਹੋ ਜਾਣਗੇ, ਜਲਦੀ ਹੀ ਹੋ ਜਾਣੇ ਜੀ। ਤੁਹਾਨੂੰ ਜਿਹੜਾ ਮੇਨ ਪ੍ਰੋਬਲਮ ਹੁੰਦੀ ਹੈ, ਇੱਕ ਸਾਡੇ ਬਹੁਤ ਕੁਛ ਕੁਛ ਕੰਮ ਹੁੰਦੇ ਨੇ ਵੀ ਯਾਰ ਇਹ ਅੱਜ ਤੱਕ ਕਿਸੇ ਨੇ ਕੀਤੇ ਨਹੀਂ ਹੈਗੇ। ਹਾਂਜੀ, ਉਹ ਆਪਾਂ ਸੋਚਦੇ ਨੇ ਵੀ ਯਾਰ ਇਹ ਕੰਮ ਆਪਾਂ ਕਰਵਾਵਾਂਗੇ, ਉਹਦੇ 'ਚ ਕੋਈ ਇਹੋ ਜਿਹਾ ਕੰਮ ਵੀ ਸੀ ਵੀ ਜਿਹੜਾ ਕਿਸੇ ਨੇ ਸੋਚਿਆ ਨਾ ਹੋਵੇ ਤੁਸੀਂ ਕਰਵਾਇਆ ਹੋਵੇ? ਨਹੀਂ, ਅਸੀਂ ਇੱਕ ਸਟੇਡੀਅਮ ਬਾਰੇ ਸੋਚਿਆ ਸੀ। ਹਾਂਜੀ, ਵੀ ਬੱਚਿਆਂ ਨੇ ਖੇਡਣ ਖੂਡਣ ਵਾਸਤੇ ਜਿਵੇਂ ਮਲੇਰਕੋਟਲੇ ਵੱਡਾ ਸਟੇਡੀਅਮ ਆ, 5-10 ਪਿੰਡਾਂ 'ਚ ਹੈ ਨਹੀਂ ਉਰੇ ਆਪਣੇ ਜੀ, ਜਾਂ ਅਮਰਗੜ੍ਹਾ 'ਚ ਜੀ, ਉਹਨਾਂ 'ਚੋਂ ਅਸੀਂ ਸੋਚਿਆ ਵੀ ਇਹ ਬਣਾਵਾਂਗੇ, ਉਸ ਵਾਸਤੇ ਹੀ ਅਸੀਂ ਗਏ ਕੈਬਨਿਟ ਮੰਤਰੀ ਸਾਹਿਬ ਕੋਲ, ਰਜੀਆ ਸੁਲਤਾਨਾ ਜੀ ਕੋਲ ਜੀ, ਉਹਨਾਂ ਨੇ ਸਾਨੂੰ ਇਹ ਮਨਜ਼ੂਰ ਕਰਾ ਦਿੱਤਾ, ਉਹ ਅਸੀਂ ਜਲਦੀ ਹੀ ਤਿਆਰ ਕਰਾਉਣ ਲੱਗਾਂਗੇ। ਅੱਛਾ ਜੀ, ਇੱਕ ਸਰਪੰਚ ਸਾਹਿਬ, ਜ਼ਿਆਦਾਤਰ ਅਸੀਂ ਸੁਣ ਰਹੇ ਹਾਂ ਆਪਣੇ ਕਾਫੀ ਸਰਪੰਚ ਸਾਹਿਬ ਤੋਂ ਵੀ ਜਿਹੜੇ ਮੰਤਰੀ ਸਾਹਿਬ ਨੇ ਵੀ ਉਹ ਸਾਨੂੰ ਮਿਲਦੇ ਨਹੀਂ ਹੈਗੇ। ਕਿਹੜੇ ਮੰਤਰੀ ਸਾਹਿਬ ਨੂੰ ਮਿਲਦੇ ਜੀ? ਆਪਣੇ ਮਲੇਰਕੋਟਲੇ ਵਾਲੇ ਵੀ ਜਿਹੜਾ ਉਹਨਾਂ ਦਾ PA ਹੈ
ਉਹੀ ਬਹਾਨੇ ਜਿਹੇ ਲਾ ਕੇ ਸਾਰ ਦਿੰਦਾ ਵੀ ਇਹ ਗੱਲ ਸਹੀ ਹੈ ਜਾਂ ਗਲਤ ਹੈ। ਨਹੀਂ ਸਾਨੂੰ ਤਾਂ ਕਦੇ ਦਿੱਕਤ ਨਹੀਂ ਜੀ, ਕਿਉਂਕਿ ਆਪਣੇ ਕੋਲ ਇਹ ਸਾਡਾ ਹਲਕਾ ਤਾਂ ਅਮਰਗੜ੍ਹ ਆ ਜੀ, ਧਮਾਨ ਸਾਹਿਬ ਵਾਲਾ, ਧਮਾਨ ਸਾਹਿਬ ਵਾਲਾ ਸਾਨੂੰ MLA ਧਮਾਨ ਸਾਹਿਬ ਨੇ, ਵੈਸੇ ਉਹ ਸਾਡੇ ਪਿੰਡ ਦੇ ਨੇ। ਠੀਕ ਹੈ ਜੀ, ਮੈਡਮ ਸਾਹਿਬ ਮੰਤਰੀ ਸਾਹਿਬ ਹਥੋਏ ਪਿੰਡ ਦੇ ਵਸਨੀਕ ਨੇ। ਠੀਕ ਹੈ ਜੀ, ਉਹਨਾਂ ਦੀ ਇੱਥੇ ਕੋਠੀ ਹੈਗੀ, ਇੱਥੇ ਰਹਿੰਦੇ ਨੇ। ਠੀਕ ਹੈ, ਔਰ ਸਾਡੇ ਪਿੰਡ ਦੇ ਲੋਕ ਤਾਂ ਆਮ ਲੰਘਦੇ ਹੀ ਕਰਦੇ, ਮਿਲ ਮੁਲ ਆਉਂਦੇ ਨੇ ਜੀ, ਕਦੇ ਕੋਈ ਦਿੱਕਤ ਨਹੀਂ। ਚਲੋ ਇਹ ਮੈਂ ਐਕਚੁਅਲੀ ਕਿਸੇ ਨਾ ਕਿਸੇ ਵੱਲੋਂ ਕਲੀਅਰ ਕਰਨੀ ਚਾਹੁੰਦਾ ਸੀ, ਕਿਉਂਕਿ ਮੈਨੂੰ ਕਿਸੇ ਨੇ ਇਹ ਗੱਲ ਬੋਲੀ ਸੀ। ਹਾਂਜੀ, ਨਹੀਂ ਦੇਖੋ ਮੈਂ ਤੁਹਾਨੂੰ ਇਹ ਕਹਿੰਦਾ ਵੀ ਸਾਡੇ ਪਿੰਡ ਦੇ ਲੋਕ ਆਮ ਵੀ ਮਿਲ ਲੈਂਦੇ ਨੇ। ਠੀਕ ਹੈ ਜੀ, ਹੁਣ ਤੁਸੀਂ ਚਲੋ ਜੇ ਹੁਣ ਆਏ ਹੁਣ ਵੀ ਮਿਲ ਲੈਣਗੇ। ਅਤੇ ਦੂਸਰਾ ਤੁਹਾਨੂੰ ਜਿਹੜੀਆਂ ਗ੍ਰਾਂਟਾਂ ਮਿਲੀਆਂ ਨੇ ਉਹਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਕਦੇ? ਨਹੀਂ ਜੀ, ਸਾਨੂੰ ਕੋਈ ਧਮਾਨ ਸਾਹਿਬ ਵੱਲੋਂ ਕੋਈ ਪ੍ਰੋਬਲਮ ਨਹੀਂ ਹੈ ਜੀ। ਇੱਕ ਤੁਹਾਡਾ ਇਹ ਦੱਸੋ ਵੀ ਤੁਹਾਡਾ ਯੂਥ ਹੈ, ਤੁਸੀਂ ਵੀ ਯੂਥ ਵੱਲੋਂ ਹੀ ਹੋ। ਹਾਂਜੀ, ਠੀਕ ਹੈ ਜੀ। ਯੂਥ ਬਾਰੇ ਤੁਹਾਡਾ ਕੋਈ ਕੀ ਕੀਤਾ ਹੋਇਆ, ਕੋਈ ਜਿੰਮ ਵਗੈਰਾ ਜਾਂ ਕੁਛ ਹੋਰ ਯੂਥ ਬਾਰੇ ਜਾਂ ਕੁਛ ਕਰ ਰਹੇ ਹੋ? ਨਹੀਂ, ਜਿੰਮ ਹੈਗਾ ਜੀ ਸਾਡੇ ਯੂਥ ਦਾ। ਅੱਛਾ ਜੀ, ਉਹ ਸਕੂਲ 'ਚ ਹੈ, ਉੱਥੇ ਮੁੰਡੇ ਲਾਉਂਦੇ ਨੇ ਜੀ। ਬਾਕੀ ਜਿਹੜਾ ਮਾੜਾ ਮੋਟਾ ਖਰਾਬ ਹੋ ਜਾਂਦਾ ਉਹ ਅਸੀਂ ਪੰਚਾਇਤ ਵੱਲੋਂ ਹੀ ਠੀਕ ਕਰਾ ਕੇ ਦੇ ਦਾਂਗੇ। ਠੀਕ ਹੈ ਜੀ, ਕਿਉਂਕਿ ਐਕਚੁਅਲੀ ਤੁਸੀਂ ਆਪਾਂ ਦੇਖਦੇ ਹਾਂ ਕਿ ਯੂਥ ਜਦੋਂ ਕੋਈ ਉਹਨਾਂ ਵਾਸਤੇ ਕੋਈ ਆਪਣਾ ਬਦਲ ਨਾ ਮਿਲਦਾ ਹੋਵੇ ਫਿਰ ਉਹ ਗਲਤ ਪਾਸੇ ਵੱਲ ਜਾਂਦਾ ਹੁੰਦਾ ਹੈ। ਹੁਣ ਜਿੱਦਾਂ ਤੁਸੀਂ ਕਹਿੰਦੇ ਹੋ ਵੀ ਉਹਨਾਂ ਵਾਸਤੇ ਜਿੰਮ ਬਣਾਇਆ ਹੋਇਆ, ਜਿੰਮ ਉਹ ਕਰਦੇ ਨੇ, ਠੀਕ ਹੈ, ਇਹਦੇ ਨਾਲ ਕੀ ਹੈ, ਇੱਕ ਤਾਂ ਸਿਹਤ ਦਾ ਧਿਆਨ ਰਹਿੰਦਾ, ਦੂਸਰਾ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਦਾ ਗਲਤ ਪਾਸੇ ਵੱਲ ਧਿਆਨ ਨਹੀਂ ਜਾਂਦਾ ਹੈਗਾ। ਠੀਕ ਹੈ ਜੀ, ਤੁਸੀਂ ਇੱਕ ਇਹ ਦੱਸੋ ਸਰਪੰਚ ਸਾਹਿਬ, ਇੱਕ ਨਾਲਾ ਮੈਂ ਦੇਖ ਰਿਹਾ ਸੀ ਉਹ ਜਿਹੜਾ ਡਰੇਨ ਮਹਿਕਮੇ ਦਾ, ਇਹਦਾ ਤੁਹਾਡੇ ਸਾਂਝਾ ਹੀ ਹੈਗਾ ਸਰ, ਤੁਹਾਡੇ ਅੰਡਰ ਤਾਂ ਆਉਂਦਾ ਨਹੀਂ ਹੈਗਾ ਇਹ, ਯਾਨੀ ਤੁਸੀਂ ਇੱਕ ਗੱਲ ਕਰ ਸਕਦੇ ਹੋ। ਹਾਂਜੀ, ਇਹਦੇ ਵਿੱਚ ਪਾਣੀ ਬਹੁਤ ਖੜਾ ਰਹਿੰਦਾ, ਗੰਦਾ ਪਾਣੀ, ਇਹਦੇ ਕਈ ਪਿੰਡਾਂ ਦਾ ਪਾਣੀ ਆਉਂਦਾ। ਹਾਂਜੀ, ਜਿਵੇਂ ਨਾਰੀਕੇ ਹੋ ਗਿਆ, ਹਾਂਜੀ, ਬਿੰਜੋ ਕੀ ਹੋ ਗਿਆ, ਠੀਕ ਹੈ ਜੀ, ਮੈਨੂੰ ਲੱਗਦਾ ਸ਼ਾਇਦ ਗੁਆਰੇ ਦਾ ਵੀ ਆ ਰਿਹਾ ਜੀ, ਹੈਦਰ ਨਗਰ ਦਾ, ਹਥੋਏ ਦਾ ਜੀ, ਇਹ ਦੂਰ ਦੂਰ ਤੋਂ ਪਾਣੀ ਪਾਇਆ ਹੈ ਜੀ ਇਹਦੇ, ਜਿਹੜਾ ਲੋਕਾਂ ਦਾ ਗੰਦਾ ਪਾਣੀ। ਮੈਨੂੰ ਇੱਦਾਂ ਲੱਗਦਾ ਵੀ ਡੂੰਘਾ ਕੀਤਾ ਹੋਇਆ, ਅਤੇ ਜਿਹੜੀਆਂ ਪੁਲੀਆਂ ਨੇ ਉਹ ਜ਼ਿਆਦਾ ਉੱਚੀਆਂ ਨੇ ਜੀ। ਪਹਿਲਾਂ ਪੁਲੀਆਂ ਜਦੋਂ ਲਾਈਆਂ ਨੇ ਜੀ, ਹਾਂਜੀ, ਅਸੀਂ ਦੋ ਪੁਲੀਆਂ ਵੱਧ ਗਿਆ ਸੀ ਜਦੋਂ ਆਹ ਸੜਕ ਬਣੀ ਹੈ। ਹਾਂਜੀ, ਆਪਣੇ ਮੇਨ ਉੱਧਰੋਂ ਬਣ ਰਿਹਾ ਸੀ ਨਾ ਪੁਲ, ਹਾਂਜੀ, ਉਦੋਂ ਬਣਾਈ ਸੀ ਸੜਕ, ਜਦੋਂ ਉਹਨਾਂ ਨੇ ਦੋ ਪੁਲੀਆਂ ਸਾਡੇ ਕਹਿਣ 'ਤੇ ਵੱਧ ਪਾ ਦਿੱਤੀ। ਅੱਛਾ ਜੀ, ਜਦੋਂ ਕੁਛ ਅਸੀਂ ਨਾ ਧਿਆਨ ਦਿੱਤਾ ਹੋਵੇ ਉਹ ਕਹਿ ਨਹੀਂ ਸਕਦੇ, ਤਾਂ ਕਰਕੇ ਥੋੜ੍ਹੀ ਮੋਟੀ ਦਿੱਕਤ ਆਉਂਦੀ। ਹਾਂ, ਉਹੀ ਦੇਖ ਰਹੇ ਸੀ ਵੀ ਪਾਣੀ ਬਹੁਤ ਜ਼ਿਆਦਾ ਖੜਾ, ਕਿਉਂਕਿ ਇੱਕ ਏਰੀਏ ਦੇ ਵਿੱਚ ਮੈਨੂੰ ਪਤਾ ਲੱਗਿਆ ਜੀ, ਕਹਿੰਦੇ ਵੀ ਕੁਛ ਦੇਰ ਪਹਿਲਾਂ ਕੋਈ ਬੱਚਾ ਵਗੈਰਾ ਵੀ ਡੁੱਬ ਗਿਆ ਸੀ। ਹਾਂਜੀ, ਹਾਂ, ਅਤੇ ਇਹਦੇ ਬਾਰੇ ਤੁਸੀਂ ਇੱਕ, ਮੈਂ ਤੁਹਾਨੂੰ ਰਾਏ ਦੇਣੀ ਚਾਹੁੰਦਾ ਵੀ ਤੁਸੀਂ ਜਿਹੜੇ ਸਰਪੰਚ ਹੋ ਇਸ ਏਰੀਏ ਦੇ, ਹਾਂਜੀ, ਵੀ ਇਹਦੀ ਜਿਹੜੀ ਕਾਰਵਾਈ ਹੈ, ਹਾਂਜੀ, ਇਹਦੀ ਕਰਵਾ ਦਿਓ, ਤੁਸੀਂ ਇਕੱਠੇ ਹੋ ਕੇ ਇੱਕ ਮਤਾ ਪਾਸ ਕਰਕੇ ਗੌਰਮੈਂਟ ਨੂੰ ਦੇ ਦਿਓ। ਹਾਂਜੀ, ਹੈ ਜੀ, ਤਾਂ ਕਰਕੇ ਵੀ ਇਹਦੀ ਸਫਾਈ ਹੋ ਜਾਵੇ ਅਤੇ ਜਿਹੜਾ ਪਾਣੀ ਹੈ ਉਹ ਚੱਲਦਾ ਹੋ ਜਾਵੇ। ਚੱਲਦਾ ਹੋ, ਠੀਕ ਹੈ, ਕੋਈ ਗੱਲ ਨਹੀਂ, ਜ਼ਰੂਰ ਕਰਾਵਾਂਗੇ। ਅਤੇ ਬਾਕੀ ਇੱਕ ਤੁਹਾਨੂੰ ਰਿਕੁਐਸਟ ਕਰਾਂਗੇ ਵੀ ਤੁਸੀਂ ਯੂਥ ਦਾ, ਜਿੰਨੇ ਦੇ ਤੁਸੀਂ ਹੈਗੇ ਹੋ ਆਪ ਇੱਥੇ, ਤੁਸੀਂ ਯੂਥ ਦਾ ਜ਼ਰੂਰ ਧਿਆਨ ਰੱਖਣਾ। ਯੂਥ ਦਾ ਇੱਕ ਗੱਲ ਦੇਖੋ ਤੁਸੀਂ, ਸਾਨੂੰ ਬਹੁਤ ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜਾ ਮੇਰਾ ਪਿੰਡ ਆ, ਹਾਂਜੀ, ਹਥੋਆ, ਇੱਥੇ ਤਕਰੀਬਨ ਜਿਹੜਾ ਵੀ ਕੋਈ 18-19 ਸਾਲਾਂ ਦਾ ਬੱਚਾ ਤਕਰੀਬਨ ਕੋਈ ਚਿੱਟੇ ਚੁੱਟੇ ਵਾਲਾ ਨਸ਼ਾ ਹੀ ਨਹੀਂ ਕਰਦਾ। ਹਾਂਜੀ, ਸਾਡੇ ਪਿੰਡ 'ਚ ਤਕਰੀਬਨ ਪਤਾ ਹੀ ਨਹੀਂ ਹੋਣਾ ਵੀ ਕੀ ਆ। ਦੇਖੋ ਮੈਂ ਉਹੀ ਖੁਸ਼ੀ ਦੀ ਵੱਡੀ ਗੱਲ ਹੈ, ਤੁਸੀਂ ਜਿਹੜੇ ਦੱਸ ਰਹੇ ਹੋ ਜਿਹੜਾ ਸਾਡਾ ਪਿੰਡ ਬੱਚਿਆ ਹੋਇਆ, ਇਹ ਰੱਬ ਦੀ ਮਿਹਰ ਆ ਕੋਈ, ਠੀਕ ਹੈ, ਜਿਹੜੀ ਬੱਚਤ ਰਹੀ ਆ, ਕੋਈ ਵੀ ਬੱਚਾ ਜਾਂ ਕੋਈ ਸ਼ਰਾਰਤ ਬਣੇ 'ਚ, ਹਾਂਜੀ, ਕਦੇ ਮੈਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਈ 3 ਸਾਲਾਂ 'ਚ ਵੀ ਕਿਸੇ ਮੁੰਡੇ ਦਾ ਕੋਈ ਲਾਂਭਾ ਆਇਆ ਜਾਂ ਕੋਈ ਹੋਰ ਹੋਇਆ ਜਾਂ ਕੋਈ ਮੋੜਾਂ 'ਤੇ। ਐਸੀ ਭਾਈਚਾਰਾ ਵੀ ਆ, ਜ਼ਿਮੀਂਦਾਰ ਵੀ ਨੇ, ਮੁਸਲਮਾਨ ਵੀ ਨੇ, ਸਾਰੇ ਬਹੁਤ ਵਧੀਆ ਪਿਆਰ ਨਾਲ ਰਹਿੰਦੇ ਨੇ, ਕਿਸੇ 'ਚ ਕੋਈ ਦਿੱਕਤ ਨਹੀਂ ਆਉਂਦੀ। ਇੱਕ ਸਰ ਮੈਂ ਤੁਹਾਨੂੰ ਗੁੱਜਰ ਭਾਈਚਾਰਾ, ਹਾਂਜੀ, ਉਹਨਾਂ ਦੇ ਇੱਕ ਤੁਸੀਂ ਮਤਾ ਪਵਾਓ ਸਰਪੰਚਾਂ ਦਾ, ਉਹਦੇ ਵਿੱਚ ਵੀ ਇਹ ਐਸੀ ਕੋਟੇ ਦੇ ਵਿੱਚ ਆਉਣ, ਨਹੀਂ ਬੀ ਸੀ 'ਚ ਆਉਣਗੇ ਜੀ, ਐਸੀ ਜਾਂ BC BC 'ਚ। ਉਹ ਕਹਿੰਦੇ ਵੀ ਸਾਨੂੰ ਐਂ ਦੱਸ ਰਹੇ ਸੀ, ਅੱਜ ਮੈਨੂੰ ਪਤਾ ਲੱਗਿਆ ਸੀ ਵੀ ਸਾਨੂੰ ਕਿਸੇ ਕੋਟੇ ਦੇ ਵਿੱਚ ਵੀ ਨਹੀਂ ਲਿਆ ਜਾ ਰਿਹਾ। ਹਾਂਜੀ, ਪਤਾ ਹੀ ਕੀ ਗੱਲ ਹੈ, ਜਦੋਂ ਇਹ ਜਦੋਂ ਇਹ ਬਾਹਰਲੇ ਦੇਸ਼ਾਂ ਦੇ ਵਿੱਚ ਹੈਗਾ, ਹਾਂਜੀ, ਹਰਿਆਣੇ 'ਚ ਵੀ ਹੈਗਾ, ਹਿਮਾਚਲ 'ਚ ਵੀ ਹੈਗਾ, ਹਰ ਜਗ੍ਹਾ 'ਤੇ, ਵੀ ਆਪਣੇ ਪੰਜਾਬ 'ਚ ਨਹੀਂ। ਪਤਾ ਕੀ ਗੱਲ ਹੈ, ਜਦੋਂ ਸਰਕਾਰ ਉੱਥੇ ਆਪਣੇ ਸੁਵਿਧਾ ਕੇਂਦਰ ਹੀ ਜਾਂਦੇ ਨੇ ਫਾਰਮ ਲੈ ਕੇ ਵੀ ਅਸੀਂ BC ਦਾ ਸਰਟੀਫਿਕੇਟ ਬਣਾਉਣਾ, ਹਾਂਜੀ, ਉਹ ਜਵਾਬ ਦੇ ਜਾਂਦੇ ਨੇ। ਹਾਂਜੀ, ਕਿਉਂ, ਉਹ ਬਕਾਇਦਾ ਮੰਗਦੇ ਨੇ ਜੀ ਵੀ ਤੇਰੇ ਮਾਂ ਬਾਪ, ਮਤਲਬ ਹੁਣ ਮੇਰੇ ਫਾਦਰ ਸਾਹਿਬ ਨੇ ਜਾਂ ਮੇਰੀ ਮਾਤਾ ਨੇ, ਉਹਨਾਂ ਦੇ ਮੇਰੇ ਨਾਨਕੇ ਘਰ ਜ਼ਰੂਰੀ ਹੈ ਵੀ BC ਦਾ ਸਰਟੀਫਿਕੇਟ ਹੈਗਾ ਕਿ ਨਹੀਂ। ਹੁਣ ਉਹਨਾਂ ਦਾ ਬਾਇਓਡਾਟਾ ਹੈ ਨਹੀਂ ਪਿਛਲਾ ਜੀ, ਹਾਂਜੀ ਹਾਂਜੀ, ਉਸ ਕਰਕੇ ਉਰੇ ਦਿੱਕਤ ਆ ਰਹੀ ਹੈ ਜੀ, ਉਹ ਤਾਂ ਸਰਕਾਰ ਦੇ ਹੱਥ ਹੈ ਜੀ, ਉਹ ਸਰਕਾਰ ਹੀ ਕਰ ਸਕਦੀ। ਉਹੀ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਜੇ ਕੁਛ ਸਰਪੰਚ ਇਕੱਠੇ ਹੋ ਕੇ ਮਤਾ ਪਵਾ ਲਓ,
ਠੀਕ ਹੈ, ਕਰਨਾ ਤਾਂ ਸਰਕਾਰ ਨੇ, ਅਗਰ ਆਪਾਂ ਤਾਂ ਇਹਦੇ ਵਿੱਚ ਪਹਿਲ ਕਰ ਸਕਦੇ ਹਾਂ ਸਰ, ਹਾਂਜੀ ਕਰਨਾ ਹੀ ਸਰਕਾਰ ਨੇ, ਇਹ ਮੇਰੀ ਪਰਸਨਲੀ ਰਿਕੁਐਸਟ ਸੀ ਤੁਹਾਨੂੰ। ਨਹੀਂ ਨਹੀਂ ਕੋਈ ਗੱਲ ਨਹੀਂ, ਜ਼ਰੂਰ ਗੌਰ ਕਰਾਂਗੇ। ਮੇਰੇ ਕੋਲ ਇੱਕ ਪੁਆਇੰਟ ਆਇਆ ਹੋਇਆ ਸੀ ਇਹ, ਤੇ ਮੈਂ ਆਪਣੇ ਹੋਰ ਵੀ ਜਿਹੜੇ ਏਰੀਏ ਦੇ ਸਰਪੰਚ, ਇਹਦਾ ਤਾਂ ਮੈਨੂੰ ਵੀ ਪਤਾ ਜੀ, ਹੁਣ ਮੇਰੇ ਪਿੰਡੀ ਇਹ ਜਿਹੜੇ ਮੱਝਾਂ ਨੇ ਗੁਜਰੀਆਂ ਨੇ, ਉਹ ਕਾਫੀ ਘਰ ਨੇ ਵਿਚਾਰੇ, ਠੀਕ ਹੈ ਜੀ, ਉਹਨਾਂ ਦੇ ਬਣ ਨਹੀਂ ਰਹੇ, ਗਰੀਬ ਬੰਦੇ ਨੇ, ਠੀਕ ਹੈ ਜੀ, ਜੇ ਉਹਨਾਂ ਦਾ ਕੁਛ ਬਣ ਜਾਵੇ ਸਰਟੀਫਿਕੇਟ, ਉਹਨਾਂ ਦਾ ਕੋਈ ਬਿੱਲ ਮਾਫ ਹੋ ਜਾ, ਕੋਈ ਹੋਰ ਚੀਜ਼ਾਂ ਮਾ, ਕੁਛ ਨਾ ਕੁਛ ਫਾਇਦਾ ਹੁੰਦਾ ਰਹਿੰਦਾ ਜੀ। ਇਹ ਚੀਜ਼ਾਂ ਦਾ ਤਾਂ ਫਾਇਦਾ ਹੀ ਹੈ, ਨੁਕਸਾਨ ਨਹੀਂ, ਹਾਂਜੀ ਹਾਂਜੀ, ਪਰ ਕੋਈ ਇਹਦੇ 'ਚ ਕੋਈ ਹੋ ਨਹੀਂ ਹੈਗਾ ਵੀ ਪਰਸਨਲ ਮੈਟਰ ਨਹੀਂ ਇਹਨਾਂ ਦਾ, ਇਹੀ ਮੈਂ ਨਹੀਂ ਨਹੀਂ ਕੋਈ ਨਾ, ਜ਼ਰੂਰ ਕਰਾਵਾਂਗੇ ਜੀ। ਇਹ ਸੋਚਿਆ ਹੋਇਆ ਸੀ ਵੀ ਮੈਂ ਅਲੱਗ ਅਲੱਗ ਪਿੰਡਾਂ ਦੇ ਵਿੱਚ ਜਿੱਦਾਂ ਵੀ ਮੈਂ ਜਾਊਂਗਾ ਏਰੀਏ ਦੇ ਵਿੱਚ, ਵੀ ਉੱਦਾਂ ਉੱਦਾਂ ਮੈਂ ਸਰਪੰਚਾਂ ਕੋਲ ਜਿਹੜੀ ਪੁਆਇੰਟ ਹੈ ਉਹ ਚੁੱਕੂੰਗਾ। ਅਤੇ ਸਰਪੰਚ ਹੁਣ ਤੁਹਾਡੇ ਕਿੰਨੇ ਕੁ ਕੰਮ ਰਹਿ ਗਏ ਵੀ, ਕਿਉਂਕਿ ਸਰਕਾਰ ਤਾਂ ਹੁਣ ਚੇਂਜ ਹੋਣ ਵਾਲੀ ਹੈ, ਵੋਟਾਂ ਆਉਣ ਵਾਲੀਆਂ ਨੇ, ਉਦੋਂ ਬਾਅਦ ਚੋਣ ਜਾਬਤਾ ਲੱਗ ਜੂਗਾ, ਵੀ ਤੁਹਾਡੇ ਕਿੰਨੇ ਕੁ ਕੰਮ ਰਹਿ ਗਏ ਜਿਹੜੇ ਤੁਹਾਡੇ ਪੈਂਡਿੰਗ ਨੇ ਹਾਲੇ? ਮੇਰੇ ਜੀ 5-4 ਪਿੰਡ ਦੀਆਂ ਗਲੀਆਂ ਨੇ ਜੀ, ਜੀ 4 ਕੁ ਨੇ, ਪਤਾ ਨਹੀਂ 5 ਹੋ ਰਹਿੰਦੀਆਂ ਨੇ ਜੀ। ਇੱਕ ਸਾਡੇ ਵੱਡਾ ਕੰਮ ਹੋ ਰਹਿੰਦਾ ਜੀ, ਉਹਦੀ ਦਿੱਕਤ ਆਉਂਦੀ ਥੋੜ੍ਹੀ ਜੀ, ਉਹ ਹੋ ਜੇ ਬਾਹਲਾ ਵਧੀਆ ਗੱਲ ਆ। ਐਸੀ ਭਾਈਚਾਰੇ ਦੀਆਂ ਮੜੀਆਂ ਨੇ ਸਾਡੀਆਂ ਦੀਆਂ, ਉਹ ਡਰੇਨ ਦੇ ਵਿੱਚ ਦੀ ਲੰਘਣਾ ਪੈਂਦਾ, ਕਈ ਵਾਰ ਰੱਬ ਨਾ ਕਰੇ ਜ਼ਿਆਦਾ ਬਾਰਿਸ਼ ਆ ਜੇ, ਉਹ ਪਾਣੀ ਚੱਲਦਾ ਕੋਈ ਡੈਥ ਹੋ ਗਈ, ਉਹ ਕਿਵੇਂ ਲਿਜਾਈ ਜਾਊਗਾ ਜੀ? ਦੂਏ ਬੰਦੇ ਨੇ ਤਾਂ ਆਪਣੀਆਂ ਮੜੀਆਂ 'ਚ ਦਾਗ ਲਾਉਣ ਨਹੀਂ ਦੇਣਾ, ਉਹਦੇ ਪੁੱਲ ਦੀ ਅਸੀਂ ਬਹੁਤ ਵਾਰ ਰਿਕੁਐਸਟ ਕਰੀ ਆ, ਉਹ ਨਹੀਂ ਸਾਡਾ ਹੋ ਰਿਹਾ। ਜੇ ਉਹ ਹੋ ਜਾਵੇ ਨਾ, ਧਮਾਨ ਸਾਹਿਬ ਦਾ ਵੀ ਬਹੁਤ ਜ਼ੋਰ ਲਾਇਆ ਐਮ ਐਲ ਏ ਸਾਹਿਬ ਦਾ ਵੀ ਇਹ ਕਰਾ ਕੇ ਦੇਵਾਂਗੇ, ਸਾਡੇ ਵੀ ਦਿਲ ਦੀ ਚਾਹਨਾ ਕਿ ਇਹ ਵੀ ਜ਼ਰੂਰੀ ਹੈ, ਵੈਸੇ ਇਹ ਚੀਜ਼ਾਂ ਜ਼ਰੂਰੀ ਨੇ। ਧਮਾਨ ਸਾਹਿਬ ਵਧੀਆ, ਬਹੁਤ ਵਧੀਆ ਨੇ, ਬਹੁਤ ਵਧੀਆ ਬੰਦੇ, ਹਾਂਜੀ, ਕਈ ਵਾਰ ਉਹ ਜੇ ਸਾਡੀ ਪੁੜੀ ਲੱਗ ਗਈ, ਇੱਕੋ ਸਾਡੀ ਪੁੜੀ ਰਹਿ ਗਈ, ਅੱਛਾ, ਇੱਕ 5-4 ਗਲੀਆਂ ਨੇ ਜੀ, ਠੀਕ ਹੈ, ਉਹ ਕਰਾ ਕੇ ਸਟੇਡੀਅਮ ਦੀ ਵੀ ਤਿਆਰੀ ਹੈ ਜੀ, ਉਹ ਸਾਡੇ ਸਕੂਲ ਹੈ ਜੀ, ਸਕੂਲ ਵਧੀਆ ਬਣ ਗਏ ਦੋਨੋਂ, ਅੱਛਾ ਜੀ, ਪ੍ਰਾਇਮਰੀ ਸਕੂਲ ਆ ਉਹਦੇ 'ਚ ਵੀ ਸਮੈਸਟਰ ਲਵਾ ਤਾ ਜੀ, ਅੱਛਾ ਜੀ, ਸੀਨੀਅਰ ਸੈਕੰਡਰੀ ਸਕੂਲ ਆ ਉਹਦੇ ਵਿੱਚ ਵੀ ਲਗਾ ਦਿੱਤਾ, ਠੀਕ ਹੈ ਜੀ, ਬਾਕੀ ਜਾ ਕੇ ਤੁਸੀਂ ਸਾਡੇ ਸਕੂਲ ਦੇਖ ਲਓ, ਹਾਂਜੀ, ਸਕੂਲ ਦਾ ਪਿੰਡ ਦੇ ਜਿਹੜੇ ਕੰਮ ਹੋਏ ਹੋਏ ਨੇ ਉਹ ਤੁਸੀਂ ਆਪ ਜਾ ਕੇ ਦੇਖੋ, ਠੀਕ ਹੈ ਜੀ, ਹੋਰ ਮੇਰੇ ਪਿੰਡ ਦਿਆਂ ਤੋਂ ਪੁੱਛੋ, ਮੇਰੇ ਤੋਂ ਨਾ ਪੁੱਛੋ, ਮੈਂ ਤਾਂ ਵਧੀਆ ਕਹੂੰਗਾ, ਹਾਂਜੀ ਹਾਂਜੀ, ਮੇਰੇ ਕੰਮ ਕਰੇ ਨੇ ਮੈਨੂੰ ਵਧੀਆ ਲੱਗਣਗੇ, ਤੁਹਾਨੂੰ ਤਾਂ ਵਧੀਆ ਲੱਗਣਗੇ, ਹਾਂਜੀ, ਉਹ ਤੁਸੀਂ ਮੇਰੇ ਪਿੰਡ ਦੇ ਲੋਕਾਂ ਤੋਂ ਪੁੱਛੋ ਵੀ ਵਧੀਆ ਹੋਇਆ ਕੰਮ ਕਿ ਨਹੀਂ ਹੋਇਆ, ਠੀਕ ਹੈ, ਠੀਕ ਹੈ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ। ਇਹ ਸੀ ਸਰਪੰਚ ਸਾਹਿਬ ਥੋਆ ਪਿੰਡ ਦੇ, ਜਿਨ੍ਹਾਂ ਨੇ ਆਪਣੇ ਬਾਰੇ ਅਤੇ ਆਪਣੇ ਬੈਕਗਰਾਊਂਡ ਬਾਰੇ ਅਤੇ ਆਪਣੇ ਪਿੰਡ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ, ਅਤੇ ਅਸੀਂ ਆਪਣੇ ਵੱਲੋਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ ਇੱਕ ਦੋ ਕੰਮਾਂ ਬਾਰੇ, ਅਤੇ ਅਸੀਂ ਚਾਹੁੰਦੇ ਹਾਂ ਵੀ ਇਹ ਜੋ ਸਾਡੀ ਇੰਟਰਵਿਊ ਹੈ, ਇਹਨਾਂ ਗੱਲਬਾਤ ਹੋਈ ਹੈ ਕਿ ਉਸ ਵੱਲ ਧਿਆਨ ਦੇਣਗੇ, ਅਤੇ ਜੋ ਇਹਨਾਂ ਨੂੰ ਸਮੱਸਿਆਵਾਂ ਦੱਸੀਆਂ ਨੇ ਉਹਨਾਂ ਦਾ ਇਹ ਹੱਲ ਕਰਾਉਣ ਦੀ ਜਲਦੀ ਤੋਂ ਜਲਦੀ ਕੋਸ਼ਿਸ਼ ਕਰਨਗੇ। ਥੈਂਕ ਯੂ ਜੀ। ਗੱਲਬਾਤ ਅਸੀਂ ਇੱਕ ਸਾਡੇ ਵੀਰ ਨੇ ਜੋ ਕਿ ਯੂਥ ਕਾਂਗਰਸ ਦੇ ਮੈਂਬਰ ਨੇ, ਅਤੇ ਉਹਦੇ ਵਿੱਚ ਉਹ ਕੀ ਕੰਮ ਕਰਦੇ ਨੇ ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਅਤੇ ਕੋਈ ਸੁਨੇਹਾ ਆਪਾਂ ਉਹਨਾਂ ਤੋਂ ਯੂਥ ਬਾਰੇ ਲੈਂਦੇ ਹਾਂ ਕਿ ਉਹ ਯੂਥ ਨੂੰ ਕੀ ਕਹਿਣਾ ਚਾਹੁੰਦੇ ਨੇ। ਵੀਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਨਾਂ ਕੀ ਹੈ ਜੀ? ਮੇਰਾ ਨਾਮ ਮਨਿੰਦਰਜੀਤ ਸਿੰਘ, ਰਾਜੀ ਨਾਮ ਹੈ ਜੀ, ਮਨਿੰਦਰਜੀਤ ਸਿੰਘ। ਵੀਰੀ, ਤੁਸੀਂ ਯੂਥ ਕਾਂਗਰਸ ਦੇ ਵਿੱਚ ਮੈਂਬਰ ਹੋ ਜੀ, ਅਤੇ ਸਾਨੂੰ ਇਹ ਦੱਸੋ ਵੀ ਤੁਸੀਂ ਯੂਥ ਕਾਂਗਰਸ ਦੇ ਵਿੱਚ ਆਪਣੀ ਯੂਥ ਵਾਸਤੇ ਕੀ ਕੰਮ ਕਰ ਰਹੇ? ਦੇਖੋ ਜੀ, ਯੂਥ ਦੇ ਲਈ ਜੋ ਵੀ ਮਤਲਬ ਹੁੰਦਾ ਆਪਣਾ, ਜੋ ਵੀ ਕੰਮ ਕਹਿੰਦੇ ਨੇ ਲੋਕ, ਜਾਂ ਆਵਾਜ਼ ਆ ਯੂਥ ਦੀ, ਹਾਂਜੀ, ਉਹ ਸਾਡਾ ਕੰਮ ਆ ਸਰਕਾਰਾਂ ਤੱਕ ਪਹੁੰਚਾਉਣਾ ਜੀ। ਜੀ, ਉੱਥੋਂ ਅਸੀਂ ਉਹਨਾਂ ਦੇ ਕੰਮ ਨੇ ਜਿਹੜੇ ਉਹ ਕਰਵਾ ਕੇ ਲਿਆ ਕੇ ਦੇਈਦੇ ਨੇ ਜੀ, ਜੋ ਵੀ ਜਿਵੇਂ ਹੁਣ ਜਿੰਮ ਦਾ ਸੀਗਾ, ਹਾਂਜੀ, ਜਾਂ ਹੁਣ ਸਟੇਡੀਅਮ ਦਾ ਸੀ, ਯੂਥ ਦੀ ਸੀ, ਬੱਚਿਆਂ ਨੇ ਖੇਡਣਾ ਹੁੰਦਾ ਜਾਂ ਉਹਨਾਂ ਦਾ ਭਵਿੱਖ ਸਾਡਾ, ਹਾਂਜੀ, ਅਤੇ ਉਹਦੀ ਮੰਗ ਸੀਗੀ, ਉਹ ਅਸੀਂ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਜਾਂ ਪਿੰਡੋਂ ਹੋਰ ਬੰਦੇ ਜੀ, ਅਤੇ ਉਹ ਮਨਜ਼ੂਰ ਕਰਵਾਈ ਆ ਜੀ। ਅੱਛਾ ਜੀ, ਅਤੇ ਤੁਸੀਂ ਜਿਹੜੇ ਤੁਹਾਡੇ ਨਾਲ ਯੂਥ ਦੇ ਬੰਦੇ ਨੇ ਜੀ, ਤੁਸੀਂ ਉਹਨਾਂ ਨੂੰ ਟਾਈਮ ਟੂ ਟਾਈਮ ਕੁਛ ਨਾ ਕੁਛ ਸਮਝਾਉਂਦੇ ਵੀ ਰਹਿੰਦੇ ਹੋ? ਬਿਲਕੁਲ ਜੀ, ਇਹ ਤਾਂ ਸਾਨੂੰ ਜੋ ਹਦਾਇਤਾਂ ਹੁੰਦੀਆਂ ਨੇ ਸਰਕਾਰ ਦੀਆਂ ਜੀ, ਜਿਵੇਂ ਹੁਣ ਕਾਂਗਰਸ ਸਰਕਾਰ ਦੀਆਂ ਜੋ ਪੋਲਸੀਆਂ ਨੇ, ਹਾਂਜੀ, ਜਾਂ ਜੋ ਵੀ ਮਤਲਬ ਕਿ ਯੂਥ ਦੀਆਂ ਹੁੰਦੀਆਂ ਨੇ, ਸਾਨੂੰ ਘਰੋਂ ਹਦਾਇਤਾਂ ਅਸੀਂ ਸਾਰੀਆਂ ਪਿੰਡ ਲੈਵਲ 'ਤੇ ਪਹੁੰਚਾਉਂਦੇ ਹਾਂ ਜੀ, ਸਾਰੇ ਲੋਕਾਂ ਤੱਕ, ਹਾਂਜੀ, ਹਾਂਜੀ, ਯੂਥ ਤੱਕ। ਅਤੇ ਤੁਸੀਂ ਕਿੰਨੇ ਕੁ ਅੱਜ ਤੱਕ ਮੈਂਬਰ ਨੇ ਜਿਹੜੇ ਯੂਥ ਦੇ ਜੋੜ ਚੁੱਕੇ ਹੋ ਅੱਜ ਤੱਕ? ਹਾਂਜੀ, ਪਿੰਡ ਦੇ ਵਿੱਚ ਅਸੀਂ ਤਾਂ ਯੂਥ ਵਾਲੇ ਮੁੰਡੇ 15-20 ਤਾਂ ਪਹਿਲਾਂ ਹੀ ਸੀ, ਹੋਰ ਵੀ ਪਿੰਡੋਂ ਮੁੰਡੇ ਸਾਡੇ ਨਾਲ ਬਹੁਤ ਨੇ, ਜਿਨ੍ਹਾਂ ਦੇ ਹੁਣ 15-20 ਦੇ ਪਿੱਛੇ ਬਹੁਤ ਮੁੰਡੇ ਨੇ ਯੂਥ ਵਾਲੇ ਜਿਹੜੇ ਸਾਡੇ ਨਾਲ ਨੇ, ਜਿਨ੍ਹਾਂ ਕਰਕੇ ਸਾਰਾ ਅੰਬੜਾ ਜਾਣ ਕੇ ਪੂਰਾ ਪਿੰਡ ਲੈਵਲ 'ਤੇ ਵੀ, ਆਲੇ ਦੁਆਲੇ ਵੀ ਪਿੰਡਾਂ 'ਚ ਮੁੰਡੇ ਸਾਡੇ ਨਾਲ ਨੇ, ਅਸੀਂ ਜਿਵੇਂ ਹੁਣ ਖੇਡਾਂ ਖੁੱਡਾਂ ਹੁੰਦੀਆਂ ਨੇ, ਸਾਨੂੰ ਯੂਥ ਵਾਲੇ ਮੁੰਡੇ ਸਾਡੇ ਟੱਚ 'ਚ ਨੇ, ਸਾਨੂੰ ਬੁਲਾਉਂਦੇ ਨੇ, ਅਸੀਂ ਜਾਂਦੇ ਹਾਂ ਜਾਂ ਸਾਡੀ ਮਦਦ, ਕਿਉਂਕਿ ਖੇਡਾਂ ਨਾਲ ਜਿਹੜਾ ਯੂਥ ਆ ਪ੍ਰਫੁੱਲਤ ਹੁੰਦਾ, ਉਹਦੇ ਕਰਕੇ ਸਾਨੂੰ ਵੀ ਉਹ ਬੁਲਾਉਂਦੇ ਨੇ, ਆਪ ਜੇ ਉਹਦੇ 'ਤੇ ਫੰਕਸ਼ਨ 'ਤੇ ਅਸੀਂ ਵੀ ਬੁਲਾਉਂਦੇ ਹਾਂ ਜਦੋਂ ਕੋਈ ਸਾਡਾ ਹੁੰਦਾ ਜੀ ਯੂਥ ਦਾ, ਅਤੇ ਉਹਦੇ ਕਾਰਨ ਅਸੀਂ ਖੇਡਾਂ ਨਾਲ ਹੀ ਪ੍ਰਫੁੱਲਿਤ ਕਰਦੇ ਹਾਂ। ਤੁਸੀਂ ਇਹ ਕਿਹੜੀਆਂ ਕਿਹੜੀਆਂ ਖੇਡਾਂ
ਜਿਵੇਂ ਕਬੱਡੀ ਦੇ ਹੁਣ ਟੂਰਨਾ ਦਾ ਲੋਕਡਾਊਨ ਕਰਕੇ ਤਾਂ 2 ਸਾਲ ਹੋ ਗਏ ਤਾਂ ਪ੍ਰੋਬਲਮ ਚੱਲ ਰਹੀ ਆ ਅਤੇ ਹੁਣ ਕ੍ਰਿਕਟ ਦੇ ਸ਼ੁਰੂ ਹੋਏ ਪਏ ਨੇ ਜੀ। ਕ੍ਰਿਕਟ ਦੇ ਮੈਨੂੰ ਕਈ ਟੂਰਨਾਮੈਂਟ 'ਤੇ ਜਾਣ ਦਾ ਮੌਕਾ ਮਿਲਿਆ, ਹੁਣ ਤੋਲੇ ਵੱਲ ਹੋ ਕੇ ਹਟਿਆ, ਹੋਰ ਮਤਲਬ ਕਿ ਸੰਘਾਲੇ ਹੋ ਕੇ ਹਟਿਆ ਖੇਡਾਂ 'ਤੇ, ਅਸੀਂ ਜਾਂਦੇ ਹਾਂ ਜੀ ਉੱਥੇ ਜੋ ਵੀ ਉਹ ਸਾਨੂੰ ਸੇਵਾ ਜੀ ਅਸੀਂ ਉਹਦੀ ਭੁਗਤਾਉਣੀ। ਇੱਕ ਤੁਸੀਂ ਯੂਥ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਯੂਥ ਨੂੰ ਸਭ ਤੋਂ ਪਹਿਲਾਂ ਤਾਂ ਇਹੀ ਹੈ ਵੀ ਨਸ਼ਿਆਂ ਤੋਂ ਜਿਹੜਾ ਉਹ ਦੂਰ ਰਹਿਣ, ਕਿਉਂਕਿ ਨਸ਼ਾ ਹੀ ਮੇਨ ਇੱਕ ਜੜਾ ਜਿਹੜੀ ਸਭ ਤੋਂ ਪਹਿਲਾਂ ਹੀ ਪ੍ਰੋਬਲਮ ਖੜੀ ਕਰਦੀ ਹੈ ਜੀ। ਕਿਉਂਕਿ ਜਦੋਂ ਬੰਦਾ ਯੂਥ ਵਾਲਾ ਜਿਹੜਾ ਕੋਈ ਵੀ ਬੰਦਾ ਜੀ ਉਹ ਨਸ਼ਿਆਂ ਤੋਂ ਦੂਰ ਆ ਤਾਂ ਉਹ ਆਪਦਾ ਭਵਿੱਖ ਸਵਾਰ ਸਕਦਾ, ਫਿਰ ਉਹਨੂੰ ਜਿਹੜਾ ਆਲੇ ਦੁਆਲੇ ਦਾ ਨੌਲੇਜ ਆ ਜੀ ਉਹ ਹੋ ਜਾਂਦੀ ਆ ਸਮਾਜ ਕੀ ਕਰਨਾ ਚਾਹੁੰਦਾ, ਕਿਉਂਕਿ ਜਦੋਂ ਬੰਦਾ ਆਪ ਹੀ ਨਹੀਂ ਸੈੱਟ ਉਹਨੂੰ ਆਪਦੇ ਨਸ਼ੇ ਤੱਕ ਹੀ ਸੀਮਤ ਰਹਿ ਜਾਂਦਾ ਫਿਰ ਉੱਥੇ ਪ੍ਰੋਬਲਮ ਆਉਂਦੀਆਂ ਨੇ। ਅਸੀਂ ਤਾਂ ਇਹ ਕਹਿੰਦੇ ਵੀ ਨਸ਼ਿਆਂ ਤੋਂ ਪਹਿਲਾਂ ਦੂਰ ਰਹੋ, ਸਭ ਤੋਂ ਪਹਿਲਾਂ ਤਾਂ ਇਹੀ ਜੀ। ਅੱਜ ਦਾ ਜਿਹੜਾ ਦੌਰ ਆ ਜੀ, ਅੱਜ ਦਾ ਜਿਹੜਾ ਸਮਾਂ ਜੀ ਉਹ ਇਹ ਆ ਵੀ ਨਸ਼ਿਆਂ ਤੋਂ ਪਹਿਲਾਂ ਦੂਰ ਰਹੋ, ਉਹ ਤੋਂ ਬਾਅਦ ਜਿਹੜੀ ਗਾਹਾਂ ਵਾਲੀ ਗੱਲ ਆ ਉਹ ਆ। ਠੀਕ ਹੈ, ਹਾਂਜੀ। ਦੇਖੋ ਇਹ ਤੁਸੀਂ ਬਹੁਤ ਵਧੀਆ ਸੁਨੇਹਾ ਜੋ ਯੂਥ ਨੂੰ ਦਿੱਤਾ, ਹਾਂਜੀ ਠੀਕ ਹੈ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਅਤੇ ਵੈਲਕਮ ਕਰਦੇ ਹਾਂ ਸਾਡੇ ਆਜ਼ਾਦ ਨਿਊਜ਼ ਟੀ ਵੀ 'ਤੇ ਕਿ ਤੁਸੀਂ ਯੂਥ ਵਾਸਤੇ ਬਹੁਤ ਹੀ ਵਧੀਆ ਗੇਮਾਂ ਕਰਵਾ ਰਹੇ ਹੋ ਅਤੇ ਯੂਥ ਨੂੰ ਨਾਲ ਲੈ ਕੇ ਚੱਲ ਰਹੇ ਹੋ ਅਤੇ ਯੂਥ ਨੂੰ ਟਾਈਮ ਟੂ ਟਾਈਮ ਉਹਨਾਂ ਨੂੰ ਸਮਝਾ ਵੀ ਰਹੇ ਹੋ। ਹਾਂਜੀ, ਅਸੀਂ ਇਹ ਚੀਜ਼ 'ਤੇ ਬਹੁਤ ਖੁਸ਼ ਹਾਂ। ਇਹ ਸਾਡੇ ਵੀਰ ਜੀ ਸੀ ਜੀ ਜੋ ਕਿ ਯੂਥ ਕਾਂਗਰਸ ਦੇ ਮੈਂਬਰ ਸੀ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਸੁਨੇਹਾ ਦਿੱਤਾ ਵੀ ਅੱਜ ਦਾ ਜੋ ਯੂਥ ਹੈ ਵੀ ਉਹ ਨਸ਼ਿਆਂ ਤੋਂ ਰਹਿਤ ਰਹੇ। ਇਹਨਾਂ ਦਾ ਇਹ ਸੁਨੇਹਾ ਸਾਨੂੰ ਬਹੁਤ ਹੀ ਵਧੀਆ ਲੱਗਿਆ, ਕਿਉਂਕਿ ਅੱਜ ਕੱਲ੍ਹ ਕੋਈ ਨਹੀਂ ਚਾਹੁੰਦਾ ਹੈਗਾ ਕਿ ਕੋਈ ਨਸ਼ਿਆਂ ਤੋਂ ਦੂਰ ਰਹੇ। ਸਾਡੇ ਵੀਰ ਜੀ ਨੇ ਇੱਕ ਇੰਨਾ ਵਧੀਆ ਸੁਨੇਹਾ ਦਿੱਤਾ, ਅਸੀਂ ਵੀ ਇਹਨਾਂ ਰਾਹੀਂ ਯੂਥ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਨਸ਼ਿਆਂ ਤੋਂ ਦੂਰ ਰਹੋ। ਸਾਡੀ ਇਹਨਾਂ ਨੂੰ ਸਾਰਿਆਂ ਨੂੰ ਵੀਰ ਜੀ ਵੱਲੋਂ ਅਤੇ ਸਾਡੇ ਚੈਨਲ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਪੁਰਜ਼ੋਰ ਮੰਗ ਵੀ ਕਰਦੇ ਹਾਂ ਵੀ ਤੁਸੀਂ ਵੀਰ ਜੀ ਸਾਰਾ ਯੂਥ ਹੈ ਜੋ ਨਸ਼ਿਆਂ ਤੋਂ ਰਹਿਤ ਰਹੋ, ਕਿਉਂਕਿ ਤੁਸੀਂ ਸਾਡੇ ਦੇਸ਼ ਦਾ ਭਵਿੱਖ ਹੋ। ਥੈਂਕ ਯੂ।